ਜਦੋਂ ਪੈਦਾ ਹੋਇਆ ਨਾ ਵਾਲ ਸਾਹਿਬ ਕੰਮ ਤੇ ਸੀ, ਉਹਨੇ ਕਾਲ ਕੀਤੀ ਕਿ ਤੁਹਾਡੇ ਬੇਟਾ ਆ, ਕਹਿੰਦਾ ਹੁਣ ਦਿਹਾੜੀ ਤੋੜ ਲਾ ਹੋ ਗਿਆ, ਫਿਰ ਕੀ ਕਰੀਏ ਆਪਾਂ ਦਿਹਾੜੀ ਤੋੜ ਲਈਏ, ਕੁਆਨੇ ਨੂੰ ਧੱਦਾ, ਕੁਆਨੇ ਨੂੰ ਧੱਦਾ, ਕੁਆਨੇ ਨੂੰ ਧੱਦਾ, ਧੱਦਾ ਧੱਦਾ ਬਾਤ ਕਰਦੇ ਸਾਗ ਨਾ ਫਿਸਲ ਕੀਤਾ ਹੁੰਦਾ ਆਜ਼ਾਦ ਹਜ਼ਰਤ ਫਰਜ਼ਾਦ ਇੱਕ ਬੱਚਾ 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 ਗੁੰਮ ਹੋ ਗਿਆ, ਗੁੰਮ ਹੋ ਗਿਆ, ਗੁੰਮ ਹੋ ਗਿਆ। अस्सलामुअलैकुम नारायण, टी टाइम में खुश आमदीद। किस गल दियां सी ताड़ियां, मतलब किस गल दियां ताड़ियां मार दे, तुहाडे ज़ेहन च की हुंदा ताड़ी मारन लग्या? देना एक ज़ेहन च हुंदा कि यार बर्थडे आ, ईद आ, इहने गल बड़ी अच्छी कीती, इहने शेर बड़ा अच्छा सुनाया, सिर्फ शीशा पीने वाली बकरी होंगी डुलन दे सैंपल भेजे उन्हें कहा जे पोके आ तो दसो फिर माल गोदाम च पिछे होर रिश्ते पठे ढोए होंगे रिश्ते आओ रिश्ते खोता नहीं है यार हूँ लेटेस्ट जदीद पीना पंप हों यार एक तो साडा ना नहीं नादरी नहीं समझ आती यार कसमे बिना कोई ना कोई कोई ना कोई कोई ना कोई उसकी बूथी सुजी होंगी है मैंने गल सुना दिया जी उन्हें कहना मैं छोटा होंगे बहुत सोना होंगे देखियो जरा देखियो जैन ने गल सारी कह रहा है कहना मैं गुगलू मुगलू सी लै भी एडी तेरी धुनी होती दिल करके कलंडर टंग लो तो गुगलू मुगलू कहते हैं गल है यार मैं सिर्फ गल इन्नी की कि मैं दो तीन महीने हॉस्पिटल वाले ने छुट्टी नहीं दी कहते कि बच्चा असं सिर्फ लोगों को दिखा कि खूबसूरत क्या देख लो हट जो हाले भी मार्केटिंग हो रही है गुगलू मुगलू मैं डॉक्टर ने कहा गुगलू मुगलू कहते बहुत प्यारा गुगलू मुगलू बच्चा उन्होंने कहा अगर पैसे लेना तो मार मार के गुगलू मुगलू कर देंगे सजा देंगे यार उन्होंने गुगलू मुगलू कहते ही होंगे क्योंकि उन्होंने तोर मिल लैने होंगे नर्सा होंदिया ने रुपया सौ सौ लैना जो तू जमे उदो तो मेरे हाल भी रुपए की उदो होनी है रिवाज मेरे उदो भी रुपये बहुत होंगे सी भी रुपये मेरे वाला साहब उदो सोनी धरती वेट थ्रैशर दे विच फोरमैन सी सची मुची उन्होंने तो पैसे इदा वंडे आ जिवें मतलब के बैंच लैना बन के तेरे वाला साहब उदो हैगे सी हाँ कदों हुण गंदी धरती हो गई है जी नहीं जो पैदा है ना वाल साहब सऊदिया सके उन्होंने वीडियो कॉल देखा तो कहते दो साल का वीजा है जो वीडियो कॉल देखा कहते मैं दस साल नहीं आना भाई और मेरा वीजा दस साल वीडियो कॉल तो होंगी नहीं थी होंगी सी भाजी जो कितने पेजर पूजर तो इधर उधर कितने होती जेडे बच्चे कार्डा के नहीं बनते या पोस्टर लगते होंगे ईद कार्डा के मेरी तस्वीर लैके लोग कैमरामैन जेनवन सची मुची गल पहले रोजे कैमरामैन घर आ जाते भी असं ईद कार्ड छपाने क्योंकि असं फिर प्रेस से भी देने मेहरबानी है करदा स्कीम भी उधर निकली सही गल आ अच्छा फिर मतलब तेरी पैदाइश ताज जी जदों पैदा होया ना इहदे अब्बू ने हज़ार एक्सट्रा एक्सट्रा नर्सां दित्ता भी रौला नहीं पाउणा दस्सो ना भी किसे नूं व्याह कोई गल दा रौला नहीं पाउणा की सी मतलब कि बरूद जम लिया सी ओए नजर लग जांदी आ आदा तो नजर लग जांदी यार गल ओह करो ना जिहड़ी करन वाली आ इह सच वा यार हुण जदों दे जदों मैं पैदा होया ना मेरी अम्मी कहिंदी कि जदों तू साल कदा सी ना ते तेरे अब्बू ने इक तस्वीर खिचाई उत्थे मुल्तान ना किसे फोटोग्राफर को दोबारा तेरा कोई दोबारा उतो लंघे दो चार दिन बाद वड्डी करा के बाहर लाई सी स्टूडियो वाले ने हाँ स्टूडियो वाले ने उन्होंने फिर लाई सी कहते बच्चे वाला बंदा नंगे ने इतों तो कोई पैसे लैने पढ़ के उन्होंने हल्की हल्की मैं निकर बुशर्ट पाई थी अंज बैठा तो उस तस्वीर उन्होंने लाई और तस्वीर किन्ने साल मेरे को रही मुचड़ी कुचड़ी भी हो गई थी फिर भी मेरे को निकर पाई वो फिर मेरे पड़दादा जरा बड़ा गलबात वाला उन्हें जाके नाल उन्होंने फिर गाला गुला कड़ियाँ गला
तस्वीर गालां कढ़ के उन्होंने कहा कि नदर लाउणी इस तो कह रहा कि उन्होंने हजार रुपए कहा तो चुप नथी नजर ना लग जाए जो पैदा होया ना नर्सरी लिया के वाल सर दिखाया क्या वेखो मुंडा पैदा होया अच्छा आप वेख कहता मैं क्या सी दुनिया से दिखाता जी दुनिया से दिखाता जी ओ यार उदो ये रवाज सी कि मिठाई वाले जिहड़े सी ना हलवाई हस्पताल दे बाहर अब्बू ने बिठाते खुशी सी ये मुहब्बत सी यानी पता थोड़ा सा हाँ जी अब बह जाओ सारे बाहर टास करांगे जिहड़ा जित गया लै जावे हाँ जी नानी ने दिखाया कहिंदी नहीं ओह क्यों जो पैदा होया ना वाल साहब काम से उन्होंने कॉल की कि तुहाडे बेटा कहिंदा हुण दिहाड़ी तोड़ ला हो गया फिर की करिए मैं दिहाड़ी तोड़ ली साडा जरूर दा काम पैदा होया कोयले दे पानी जिन्हें लाया सी नजर ना लगे किहदे च कोयलां दा पानी उबाल के हाँ उहदे च ना लाया क्या यार सारी दिहाड़ी नर्सां चुक्की फिरदियां ने मेरे पुप्पी मेरी दसदे हुंदे सी कहिंदी उस्ताद जी सच्ची मुच्ची कहिंदे असीं नर्सां ना सारी उहने कहिणा मैनूं पढ़ा दे नहीं मैनूं पढ़ा दे ਇੱਦਾਂ ਦੋ ਤਿੰਨ ਵਾਰੀ ਮੇਰੀ ਬਾਂਹ ਨਰਸਾਂ ਫੜਦੀਆਂ ਨੇ ਸੀ ਦੂਜੀ ਨੂੰ ਫੜਾਉਂਦੇ ਸੀ ਕਹਿੰਦੇ ਨਾ ਭੈਣ ਮੈਂ ਵਾਯੂ ਚ ਨਰਸਾਂ ਚੱਕੀ ਫਿਰਦੇ ਦੀ ਬੇਲੀ ਨੇ ਸੀ ਕਲੀਅਰ ਹੋਇਆ ਲੈ ਕੇ ਗਏ ਭਈਆ ਨਰਸ ਕੇ ਸਾਡਾ ਕਾਕਾ ਉਹਨਾਂ ਨੇ ਕਿਹਾ ਸਾਡਾ ਬੇਲੇ ਦਿਓ ਭਾਈ ਨਰਸਾਂ ਨੇ ਤਿੰਨਾਂ ਦਿਨਾਂ ਦੇ ਬੰਨ ਲਿਆ ਉੱਥੇ ਵੀ ਬੇਲੇ ਨੇਲ ਕਰੋ ਹਾਂ ਸਹੀ ਗੱਲ ਉਹ ਖੜਾਉਂਦੀ ਪਿਛਲੇ ਕਮਰੇ ਲਿਜਾ ਕੇ ਅੰਦਰ ਕੁੰਡੀ ਲਾ ਲੈਂਦੀ ਹਾਂਜੀ ਉੱਥੋਂ ਫੋਨ ਕਰਦੀ ਸੀ ਹੋ ਗਿਆ ਕਲੀਅਰ ਕਿ ਨਹੀਂ ਅੱਛਾ ਕੋਈ ਇਹ ਗੱਲ ਸਦਾਕਤ ਹੈ ਜਿਹੜੀ ਮੈਂ ਗੱਲ ਕਰਨ ਦੇ ਸੱਚ ਵਾ ਕਿਹੜੀ ਸਦਾਕਤ ਤਾਂ ਜੀ ਮੈਂ ਤੁਹਾਨੂੰ ਦੱਸਦਾ ਮੇਰੇ ਪੂਰੇ ਖਾਨਦਾਨ 'ਚ ਪੁੱਛ ਲਓ ਉਹਨਾਂ ਨੂੰ ਪੁੱਛੋ ਕਿ ਚੀਮਿਆਂ ਦਾ ਮੁੰਡਾ ਜਿਹੜਾ ਇੱਕ ਹੀ ਹੋਇਆ ਜਿਹਦਾ ਖੂਬਸੂਰਤੀ ਦਾ ਲੈਵਲ ਸੀ ਉਹ ਗੱਲ ਦੱਸਦੇ ਸੀ ਯਾਰ ਮੈਂ ਸੱਚੀ ਮੈਂ ਕਾਲੂ ਹਾਂ ਇੱਧਰ ਇਹਨਾਂ ਨੂੰ ਲੱਗਦਾ ਮੁਦੱਸਰ ਗਵਾਹ ਵਾ ਤੂੰ ਦੱਸ ਇਹ ਸੱਚੀ ਗੱਲ ਆ ਕਿ 2 ਮਹੀਨੇ ਹਸਪਤਾਲ ਵਾਲਿਆਂ ਨੇ ਇਸ ਗੱਲੋਂ ਛੁੱਟੀ ਨਹੀਂ ਦਿੱਤੀ ਕਿ ਲੋਕਾਂ ਨੂੰ ਦਿਖਾਉਣਗੇ ਭਾਅ ਜੀ ਇਹ ਦੇਖੋ ਇੱਥੇ ਹੋਇਆ ਸੀ ਸਤਾਸ ਜੀ ਜੈਨੂਅਨ ਗੱਲ ਜੇ ਤੁਸੀਂ ਹੱਲੇ ਵੀ ਪਤਾ ਕਰ ਲਓ ਰਾਬਿਆ ਟਰੱਸਟ ਜਿੱਥੇ ਮੈਨੂੰ ਉਹਨਾਂ ਦੇ ਬਿਲਕੁਲ ਰਾਬਿਆ ਟਰੱਸਟ ਹੀ ਨਹੀਂ ਆ ਰਿਹਾ ਬਿਲਕੁਲ ਟਰੱਸਟ ਨਹੀਂ ਆ ਉਹਨਾਂ ਦਾ ਯਾਰ ਉਹਦੇ ਨਾਲ ਉਹਨਾਂ ਸੀ ਉਹ ਜਵੇਦ ਬਸ਼ੀਰ ਹਸਪੀਟਲ ਉਹ ਬੈਠਕ 'ਚ ਬੁੱਢੀ ਨੇ ਜਿਹੜਾ ਖੋਲਿਆ ਸੀ ਆਹੋ ਹਾਂ ਨੁੱਕਰ ਤੇ ਪਾਰਟ ਟਾਈਮ ਛੱਡੀ ਵੀ ਪਾਉਂਦੀ ਆ ਆਹੋ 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 ਨੁੱਕਰ ਤੇ ਉਹ ਹੀ ਜਾਂਦਾ ਸੀ ਬੂਆ ਪਰਦਾ ਇੰਜ ਅੱਗੇ ਕਰਕੇ ਤੇ ਉਹੀ ਉਹੀ ਥੋੜੀਆਂ ਮੱਛੀਆਂ ਟੈਂਕ ਰੱਖ ਕੇ ਬੈਠੀ ਆ ਹਾਂ ਉਹੀ ਉਹ ਹਸਪਤਾਲ ਕਿਹੜਾ ਤੁਸੀਂ ਮਤਲਬ ਮੱਛੀਆਂ ਕਿਹੜਾ ਰੁਪਾ ਜਿਹੇ ਬੱਕਰੀਆਂ ਬੰਨੀਆਂ ਸਾਰੇ ਜਿਹਦੇ ਡਾਕਟਰ ਕੋ ਕੇਸ ਹੋਇਆ ਨਾ ਉਹ ਹਸਪਤਾਲ ਨਹੀਂ ਸੀ ਉਹ ਇੱਕ ਬੈਠਕ ਸੀ ਉਹ ਡਾਕਟਰ ਉਹਨਾਂ ਦਾ ਹਸਬੈਂਡ ਡਾਕਟਰ ਸੀ ਤੇ ਆਪਣੀ ਵਾਈਫ ਨੂੰ ਉਹਨੇ ਬੈਠਕ ਦੇ ਵਿੱਚ ਨਿੱਕੀ ਜਿਹੀ ਹਸਪਤਾਲੀ ਖੋਲ ਕੇ ਦਿੱਤੀ ਹਾਂਜੀ ਯਾਰ ਚਾਰ ਪਾਰਟੀਆਂ ਮਦਸਰ ਤੂੰ ਤੇ ਗਵਾ ਚਾਰ ਪਾਰਟੀਆਂ ਖੁਸਰਿਆਂ ਦੀਆਂ ਜਿਹੜੀਆਂ ਆਉਂਦੇ ਨੇ ਨਾ ਉਹਨਾਂ ਨੇ ਆਣ ਕੇ ਤੇ ਕਿਹਾ ਭਾਈ ਵੱਧ ਤੋਂ ਵੱਧ ਰੁਪਈਏ ਉਹਨਾਂ ਕਹੀ 10,000 ਦਾ ਸਾਨੂੰ ਦੇ ਦਿਓ ਦੂਜੀ ਨੇ ਕਿਹਾ 15 ਦਾ ਉਹ ਨਹੀਂ ਉਸਤਾਦ ਜੀ ਚਾਰ ਪਾਰਟੀਆਂ ਲੜੀਆਂ ਯਾਰ ਇਹਨੇ ਮੈਨੂੰ ਨਿਲਾਮੀ ਹੁੰਦੀ ਰਹੀ 21,000 ਰੁਪਏ ਚ ਫਿਰ ਸੌਦਾ ਆ ਨਹੀਂ ਵਾਕਈ ਚਾਰ ਪਾਰਟੀਆਂ ਲੜੀਆਂ ਵਾ ਇਹਨੂੰ ਦੇਖ ਕੇ ਇੱਕ ਦੂਜੇ ਨੂੰ ਕਹਿੰਦੇ ਨੇ ਤੂੰ ਨੱਚ ਲੈ ਭਾਈ ਯਾਰ ਤੂੰ ਗਵਾ ਮੁਦਸਰ ਦੱਸੀ ਤੈਨੂੰ ਤੇ ਪਤਾ ਵਾ ਚਾਚਾ ਮੇਰੇ ਨੇ ਵੀ ਦੱਸਿਆ ਚਾਚੇ ਦੇ ਨੇ ਲੋਰੀ ਦਿੱਤੀ ਸੀ ਇਹਨੂੰ ਆ ਕੇ ਉਹ ਕੀ ਹੁੰਦੀ ਹੈ ਲੋਰੀ ਤੇ ਬਿਠਾ ਕੇ ਜਿਹੜੀ ਕਹਿੰਦਾ ਲੋਰੀ ਦਿੱਤੀ ਸੀ ਲੋਰੀ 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 ਗੁੜਤੀ ਤੈਨੂੰ ਕਿੰਨੇ ਦਿੱਤੀ ਗੁੜਤੀ ਮੇਰੇ ਵਾਲ ਸਾਹਿਬ ਬਰਫ ਵਾਲੇ ਗੋਲੇ ਦੀ ਮੇਲਾ ਚੂਸੀ ਜਾ ਯਾਰ ਬਰਫ ਵਾਲੇ ਗੋਲੇ ਦੀ ਗੁੜਤੀ ਕਿਹੜੀ ਹੁੰਦੀ ਯਾਰ ਉਦੋਂ ਉਹੀ ਚੱਲਦੀ ਸੀ ਪਾਇਨ ਨੂੰ ਡਰਾਮਸਟਿਕ ਦੀ ਗੁੜਤੀ ਦਿੱਤੀ ਵੱਡਾ ਗੋਲ ਪਾਤਾ ਇਹਦਾ ਸਾਹ ਬੰਦਾ ਯਕੀਨ ਕਰ ਗੁੜਤੀ ਦਾ ਤੇ ਹਿਸਾਬ ਸੀ ਆ ਹੁਣ ਮੈਨੂੰ ਲੋਕੀ ਫੋਨ ਕਰਦੇ ਨੇ ਸਾਡੇ ਬੱਚਾ ਪੈਦਾ ਹੋਇਆ ਗੁੜਤੀ ਦੇਈ ਆ ਗੁੜਤੀ ਦੇਈ ਆ ਇਹ ਤੇ ਹੁਣ ਮੇਰੇ ਨਾਲ ਇਹ ਰਵਾਜ ਹੋ ਯਾਰ ਉਹਨਾਂ ਦੀਆਂ ਗੁੜਤੀਆਂ ਦੇ ਨਾ ਤੂੰ ਉਹ ਜਾ ਤਰਲੇ ਲੈਂਦੇ ਯਾਰ ਸਾਡੀ ਗੁੜਤੀ ਦੇ ਜਾ ਖੁਦਾ ਦਾ ਨਾ ਸਾਡੇ ਬੱਚਾ ਪੈਦਾ ਆ ਸਾਡੀ ਗੁੜਤੀ ਦੇ ਜਾ ਤਿੰਨ ਬੱਚੇ ਹੋ ਗਏ ਝੂਠ ਬੋਲਣ ਉਹਨੇ ਹਟਿਆ ਤੂੰ ਦੇਖ ਲਈ ਆ ਜਿਹੜਾ ਪਹਿਲੇ ਤੇ ਨਹੀਂ ਹਟਿਆ ਉਹਨੇ 30ਵੇਂ ਤੇ ਵੀ ਨਹੀਂ ਹਟਣਾ ਓਹੋ ਲਓ ਜੀ ਮੈਂ ਜਦੋਂ ਘਰ ਆਇਆ ਵਾਂ ਜੀ ਕਾਲੂ ਖਾਨ ਜੀ ਲਓ ਜੀ ਜਦੋਂ ਇਹ ਪੈਦਾ ਹੋਇਆ ਹਸਪਤਾਲ ਪੂਰੇ ਚ ਪਕਾਨੇ ਲੱਗੇ ਸੀ ਵਾਹ ਵਾਹ ਚੰਡੀਆਂ 14 ਅਗਸਤ ਦੀਆਂ ਜੇ ਵੋ ਬੱਚੇ ਨਾਰ ਛੱਡ ਰਹੇ ਨੇ ਪੱਖੇ ਛੱਡ ਰਹੇ ਹਸਪਤਾਲ ਇੰਜ ਲੱਗਦਾ ਸੀ ਕੰਪਨੀ ਬਾਗ ਉਹ ਨਵੇਂ ਕੱਪੜੇ ਪਾ ਕੇ ਉਦਣ ਹਸਪਤਾਲ ਵਾਲੇ ਨੇ ਬਾਹਰ ਲਿਖਿਆ ਸੀ ਅੱਜ ਯਹਾਂ ਜਸ਼ਨੇ ਫਰੀਦਾ ਹੈ ਸੁਣੋ ਸੁਣੋ ਜਿਹਨਾਂ ਤਰੀਕ ਪੜੀ ਮੈਂ ਪੜੀ ਸਹੀ ਗੱਲ ਔਰ ਉੱਥੋਂ ਜਦੋਂ ਘਰ ਤਿਕਰ ਲਿਆਉਂਦੇ ਆ ਤਿਕਰ ਮੇਰੇ ਖਿਆਲ ਕੋਈ 40 ਜੀਪਾਂ ਮਗਰ ਹੋਣੀਆਂ ਇਦਾਂ ਦਾ ਹਿਸਾਬ ਦੂਰ ਸੀ ਨਾ ਕਬਰਸਤਾਨ ਦੂਰ ਸੀ ਫਿਰ ਜੀਪਾਂ ਤੇ ਉਹਨਾਂ ਨੇ ਕਿਹਾ ਅੱਛਾ ਤੁਸੀਂ ਸ਼ੁਗਲ ਤੋਂ ਇਲਾਵਾ ਤੁਸੀਂ ਮੇਰੇ ਮਹੱਲੇਦਾਰਾਂ ਨੂੰ ਪੁੱਛ ਲਓ ਸਿਰਫ ਇਹ ਕਹਿੰਦੇ ਸੀ ਕਹਿੰਦੇ ਸਿਲਕ ਦਾ ਮੁੰਡਾ ਵਾ ਸਿਲਕ ਦਾ ਤਿਲਕ ਦਾ ਵਾ ਹੱਥੋਂ ਤੇਰੇ ਪਿਤਾ ਨਾਂ ਕੀ ਸੀ ਮੁਰਾਦ ਮੁਰਾਦ ਤੇ ਤੂੰ ਸਿਲਕ ਦਾ ਮੁੰਡਾ ਕਿਦਾਂ ਸਿਲਕ ਦਾ ਯਾਨੀ ਸਿਲਕ ਦਾ ਮਟੀਰੀਅਲ ਦਾ ਬਣਿਆ ਹੋਇਆ ਜਿਵੇਂ ਅੱਛਾ ਯਾਨੀ ਇਦਾਂ ਨਰਮ ਰੇਸ਼ਮ ਦਾ ਲਹਿੰਗਾ ਤੇਰਾ ਹਾਂ ਇਦਾਂ ਸੋਫਟ ਇੱਕ ਚਾਰ ਦੇ ਸਿਲਕ ਦਾ ਬਣਿਆ ਓਹੋ ਇਦਾਂ ਕਰਕੇ ਬਾਹ ਫੜੀ ਕਿਸੇ ਨੇ ਬਾਹ ਨਿਕਲ ਜਾਣੀ ਲੱਤ ਫੜੀ ਲੱਤ ਨਿਕਲ ਜਾਣੀ ਇਦਾਂ ਦਾ ਮੈਨੂੰ ਬਿਲਕੁਲ ਫਲੈਕਸੀਬਲ ਸੀ ਕਸਮੇ ਵਾਹ ਵਾਹ ਮਜ਼ਬੂਤੀ ਨਹੀਂ ਸੀ ਆ ਯਾਨੀ ਕਿ ਹੈ ਨਹੀਂ ਨਹੀਂ ਉਹ ਤਾਂ ਮਤਲਬ ਉਹ ਸ਼ਫਾਫ ਸਟੀਲ ਵਾਲਿਆਂ ਦਾ ਨਰਮੋ ਸ਼ਫਾਫ ਸ਼ਗੂਫ ਵਾ ਵਾ ਸੌਫਟ ਸੀ ਇਹਨੂੰ ਫਿਰ ਐਲਫੀ ਦੀ ਕੁੜਤੀ ਦੇਣੀ ਮਾਈ ਭੁੰਡੇ ਨਹੀਂ ਹੁੰਦੀ ਉਹਨੂੰ ਕਿਤੇ ਫੜੋ ਤੇ ਕਿਦਾਂ ਉਹ ਮਾਈ ਭੁੰਡੀ ਟੈਪਸ ਉਹਦਾ ਮੁੰਡਾ ਲੱਗਦਾ ਮੈਨੂੰ ਮਾਈ ਭੁੰਡੀ ਸੀ
अपनी गर्लफ्रेंड ने कहिंदा मैं फूड अथॉरिटी च काम करना, 6 महीने बाद पता लगा उत्थे आड़ती आ मंडी फूड वाले देते कहिंदा तक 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 ले ਨੇ ਫਰੀਦ ਵਾਕੇ ਗੂਗਲੋ ਮੂਗਲੋ ਸੀਗਾ ਅੱਛਾ ਕਿੰਨੀਆਂ ਫੁੱਪੀਆਂ ਤੇਰੀਆਂ ਮੇਰੀਆਂ ਦੋ ਫੁੱਪੀਆਂ ਸੀ ਨਾ ਤੇ ਚਾਚੇ ਚਾਚੇ ਇੱਕ ਇੱਕ ਚਾਚਾ ਇੱਕ ਚਾਚਾ ਇੱਕ ਚਾਚਾ ਉਹਦਾ ਦੇ ਨਹੀਂ ਦਵਾ ਦਿੰਦਾ ਉਹ ਜਿਹੜਾ ਅੱਜ ਕੱਲ੍ਹ ਸੋਚ ਰਿਹਾ ਕਿ ਕਾਸ਼ ਨੂੰ ਮੈਂ ਉਦੋਂ ਹੀ ਮਾਰ ਦਿੰਦਾ ਪੈਦਾ ਹੁੰਦਾ ਇੱਦਾਂ ਹੀ ਉਹਦਾ ਮੁੰਡਾ ਵੀ ਦੱਸ ਕੇ ਗਿਆ ਅੱਛਾ ਜੀ ਨਹੀਂ ਫਰੀਦ ਤੇਰੇ ਮਕਾਨ ਦੀ ਸੂਰਤ ਹਾਲ ਸਹੀ ਜਾ ਰਹੀ ਮਾਸ਼ਾ ਅੱਲਾ ਉਹ ਇਹਦਾ ਮਕਾਨ ਬਣਨ ਦਿਆ ਇਹਦੇ ਚਾਚੇ ਨੇ ਜਿਹੜੇ ਇਹਨੂੰ ਅਗਰ ਕਿਤੇ ਸਨ 1992 'ਚ ਇੱਕ ਮੱਛੀ ਵੀ ਲੈ ਕੇ ਦਿੱਤੀ ਨਾ ਉਹ ਵੀ ਲਿਖ ਲਈ ਕਾਪੀ 'ਚ सिर्फ और सिर्फ दुख इस गल दा वा यानी मदसर साहब चौल ना वंडे साडे घर नहीं भेजे ठीक है इथों गा तुसीं हिसाब ला लो कि तलक तां कित्थों तिकर यानी साडा अंदरों उस्ताद जी अंदरों अंदरों पिछले अंदरों एक मिनट ठहर जा अंदरों यानी उन्होंने खत्म कर ली यार उन्होंने फिर आ मतलब कि वो छोटियां टाफियां बच्चे आनी चावल केड़े सीगे चावल वो दूसरे सी चने वाले वो टियोटा नहीं हुंदा टोटा ही हुंदा टोटा टोटा चावल मामा कहंदा टियोटा यार चने वाले चावल नहीं सादी भेजे ते जे फिर भाई शरीक 2 फिल्म बना चाचे ते हां ये नहीं शरीक 2 पंजाबियों ने बड़ी शरीक 1 भी है कोई हां जी बड़ी फिल्म ये फ्री चौल कर रहे बहुत हिट होनी करनल एक ब्रांड वा अच्छा तू दस दे 2 महीने अस्पताल वाले ने क्यों रखा भी यार ए सी के उन्होंने रखे ना फूल लिया के ना गुलदस्ते अच्छा, बुके अच्छा वो भी हुंदा वा जो तू मतलब पैदा होया तो रस्मा होंदी नक च रूं दिता तेरे इन्होंने जो बच्चा पैदा होंदा की करीदा यार एक मिसाल आ यार उदा नहीं किया सारे ने इधर फुलां दे दस्ते रख के ना उन्होंने कहा कि बच्चा लभो फुल वाले दुआरे खिलार के ना नहीं तो उन्होंने ये भी नहीं कहा कि खिदमत कर लो जाके जिन्नी करनी उन्होंने कहा बच्चा लभो जी दा लभ लिया उदा वा इतने क्या सी ना ਉਹ ਜਿੱਦਾਂ ਫੁੱਲ ਖਿਲਾਰੇ ਨਾ ਉਹਨਾਂ ਨੇ ਕਿਹਾ ਇਹਨਾਂ ਫੁੱਲਾਂ ਚੋਂ ਬੱਚਾ ਲੱਭੋ ਇਦਾਂ ਦਾ ਅੱਛਾ ਉਹ ਜਿਹੜੇ ਐਂਡ ਤੇ ਸਾਰਾ ਕੁਝ ਕਰਕੇ ਉੱਤੇ ਫੁੱਲ ਰੱਖ ਹੁੰਦੇ ਆ ਓਕੇ ਬੱਚਾ ਬੱਚੇ ਦੀ ਗੱਲ ਕੀਤੀ ਬੱਚਿਆ ਵੀ ਤੇ ਹੁੰਦਾ ਹੀ ਹੈ ਨਾ ਛੋਟੇ ਛੋਟੇ ਬਾਲ ਸਾਹਿਬ ਛੱਡ ਕੇ ਸੀ ਆਪਣੇ ਨੂੰ ਮਾਰ ਕੇ ਸੀਗੇ ਉਹਨਾਂ ਕਿਹਾ ਸਾਡਾ ਨਹੀਂ ਹੈ ਭਾਈ ਪੁਰਪਾਸ਼ ਗੁੱਠੀ ਆਪਣਾ ਰਸਮ ਨਹੀਂ ਉਹ ਸ਼ਾਦੀ ਵਾਲੀ ਉਦਾਂ ਨੂੰ ਪਾਣੀ ਜੀ ਥੋੜਤਾ ਯਾਰ ਇੱਕ ਨਰਸ ਮਗਰ ਪੈ ਗਈ ਸੀ ਓਏ ਹੋਏ ਮਿੱਠਾ ਜੀ ਨਰਸ ਨੇ ਕਿਹਾ ਕਿ ਇਹ ਬੱਚਾ ਮੈਂ ਲੈ ਜਾਣਾ ਦਾਤੀ ਮੈਨੂੰ ਚੁੱਕਣਾ ਹੈ ਐਂਜੇ ਪਿਆ ਸੀ ਨਾ ਬੈੱਡ ਤੇ ਇਹਦੇ ਮਗਰ ਇੱਕ ਬੈੱਡ ਸੀ ਉਹ ਉੱਥੇ ਪੈ ਗਿਆ ਓਏ ਇਹਨਾਂ ਨੇ ਖਾਪਾ ਤੀ ਕਿ ਨਰਸ ਮਗਰ ਪੈ ਗਈ ਉਸਤਾਦ ਜੀ ਰਾਤੀ ਲੈਟਾਂ ਬੰਦ ਮਦਸਰ ਸਾਹਿਬ ਤੇ ਮੈਨੂੰ ਉਹ ਤੇ ਨਰਸ ਮਗਰ ਪੈ ਗਈ ਹਾਂ ਫੁੱਫੀ ਮੇਰੀ ਦੱਸਦੀ ਕਿ ਉਹ ਨਰਸ ਨਾ ਐਵੇਂ ਜੁੱਤੀ ਲੱਭਣ ਦੇ ਬਹਾਨੇ ਆਇਆ ਥੱਲੇ ਵੇਖਦੀ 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 ਵੇਦੀ ਕਿਤੇ ਗਈ ਮੇਰਾ ਜਿਹੜਾ ਝੂਲਾ ਸੀ ਝੂਲਾ ਵੀ ਤੇ ਹੁਣ ਉਦੋਂ ਹਸਪਤਾਲ 'ਚ ਝੂਲਾ ਸੀ ਹਾਂਜੀ ਝੂਲਾ ਹਾਂਜੀ ਪਹਿਲੇ ਦਿਨ 'ਚ ਝੂਲਾ ਆ ਗਿਆ ਵਾ ਉਹ ਝੂਲੇ ਦੇ ਉੱਤੇ ਉਹਨੇ ਐ ਕਰਕੇ ਉਸੇ ਬੈੱਡ ਤੇ ਚਲੂੰਗੀ ਬਣ ਲਈ ਹਾਂਜੀ ਨੰਗਦਾ ਵੜਦਾ ਨਰਸਾਂ ਠੁੱਡ ਮਾਰ ਕੇ ਨਾਲ ਝੂਟਾ ਦੇਈ ਜਾ ਰਹੀ ਹੈ ਤੇ ਪੂਰਾ ਮਾਰ ਪਰਾ ਮਾਰ ਮਤਲਬ ਤੂੰ ਉਹਨਾਂ ਦਾ ਜ਼ਾਤੀ ਬੱਚਾ ਬਣ ਗਿਆ ਸੀ ਹਸਪਤਾਲ ਵਾਲੇ ਇਹ ਹੀ ਰੌਲਾ ਸੀ ਓਏ ਮੇਰੇ ਮੌਲਾ ਦੱਸਦੇ ਨੇ ਉਸ ਨਰਸ ਨੇ ਬੜੀ ਕੋਸ਼ਿਸ਼ ਕੀਤੀ 3 ਵਾਰੀ ਉਹਨੇ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਉਹ ਬੇਟਾ ਇਦਾਂ ਨਹੀਂ ਹੋਇਆ ਗੱਲ ਇਹ ਆ ਕਿ ਉਦੋਂ ਬਿੱਲ ਬਣਿਆ ਜੀ 8700 ਰੁਪਈਆ ਹਾਂਜੀ ਠੀਕ ਆ ਜੀ ਉਹ ਹੈ ਨਹੀਂ ਸੀ 13 ਸਾਲ ਹੀ ਉਹਨਾਂ ਕੋਲ ਰਿਹਾ ਪੈਸਿਆਂ ਦੇ ਚੱਕਰ ਇਹ 13 ਸਾਲ ਦਾ ਸਕੂਲੇ ਵੀ ਹਸਪਤਾਲ ਹੋ ਜਾਂਦਾ ਰਿਹਾ ਹੈ ਉਹ ਨਹੀਂ ਸੀ ਕੱਲਿਆਂ ਛੱਡਦੇ 13 ਸਾਲਾਂ ਬਾਅਦ 850 ਬਕਾਇਆ ਸੀ ਉਹ ਇਹਦੇ ਪਤਾ ਨਹੀਂ ਕਿਸੇ ਨੇ ਤਰਸ ਖਾ ਕੇ ਕਲੀਅਰ ਕੀਤਾ ਤੇ 13 ਸਾਲ ਬਾਅਦ ਘਰ ਆਇਆ ਤੇ 13 ਸਾਲ ਬਾਅਦ ਇਹਨੂੰ ਗੁੜਤੀ ਦਿੱਤੀ 13 ਸਾਲ ਹਸਪਤਾਲ ਵਾਲਿਆਂ ਨੇ ਆਪਣੇ ਕੋਲ ਰੱਖਿਆ ਕੰਮ ਕੁੰਮ ਕਰਾਉਂਦੇ ਰਹੇ ਉਹਦੇ ਕੋਲੋਂ ਸਕੂਲੇ ਵੀ ਜਾਂਦਾ ਰਿਹਾ ਹਸਪਤਾਲ ਨਰਸ ਨੂੰ ਅੰਮੀ ਕਹਿਣ ਲੱਗ ਪਿਆ ਸੀ ਉਹ ਮੇਰੇ ਮੌਲਾ ਉੱਥੇ ਕਹਿੰਦਾ ਸੀ ਮੇਰੇ ਅੱਬੂ ਆਏਗੇ ਹਾਂ ਸਾਰੇ ਅੱਬੂ ਆਏਗੇ ਝੂਠ ਬੋਲਣ ਦੇ ਨੇ ਉਹ ਡਾਕਟਰ ਜਿਹੜਾ MBBS ਵੱਡਾ ਡਾਕਟਰ ਸੀ ਉਹ ਕਿਉਂ ਕਹਿੰਦਾ ਸੀ ਕਿ ਯਾਰ ਉਹ ਜਿਹੜਾ ਬੱਚਾ 36 ਨੰਬਰ ਵਾਰਡ ਵਾਲਾ ਮੇਰੇ ਨਾਲ ਪਾ ਦਿਓ ਆਹੋ ਤੇ ਸਹੀ ਕਹਿੰਦਾ ਸੀ ਨਾ ਉਹਨੂੰ ਪਤਾ ਵੀ ਪੈਸੇ ਰਹਿੰਦੇ ਆ ਉਹ ਯਾਰ ਪੈਸੇ ਕਾਦੇ ਰਹਿੰਦੇ ਆ ਉਦੋਂ ਅਸੀਂ ਅਲਹਮਦੁਲਿਲਾ ਹਾਲਾਤ ਬਹੁਤ ਅੱਛੇ ਸੀ ਕਿਹਨਾਂ ਦੇ ਮਿੱਠਾ ਸਾਡੇ ਤੂੰ ਵੇਖਿਆ ਇਹ ਘਰ ਵੇਖਿਆ ਇਹ ਪਹਿਲਾ ਘਰ ਵੇਖਿਆ ਨਹੀਂ ਤੂੰ ਉਸ ਹਿਸਾਬ ਨਾਲ ਤੂੰ ਵੇਖਤ ਵੀ ਯਾਨੀ ਸਾਡੇ ਘਰ ਦੇ ਵਿੱਚ ਸਾਰਾ ਕੁਝ ਸੀ ਉਹ ਅਮਰ ਵੇਲਾ ਦੂਸਰੀਆਂ ਵੇਲਾ ਸੀ ਤੇ ਬੂਟੀ ਲਮਕਾਂਦੀ ਸੀ ਬੋਰੀ ਬੋਰੀ ਹੈ ਬੋਰੀ ਲਮਕਾਂਦੀ ਸੀ ਇਹਦੇ ਘਰ ਦੇ ਦਰਵਾਜ਼ੇ ਦੇ ਮੈਂ ਵੇਖਿਆ ਘਰ ਬੋਰੀ ਨਹੀਂ ਸੀ ਉਹ ਇੱਕ ਸਟਾਈਲ ਹੁੰਦਾ ਬਾਹਰੋਂ ਮੰਗਾਇਆ ਸੀ ਨਾ ਹਾਂਜੀ ਕਪੜਾ ਫਰੀਦ 71 ਕਾਸੀ ਤੇ ਸਭ ਤੋਂ ਬਹੁਤੇ ਮੈਸੇਜ ਤੁਸੀਂ ਕੀਤੇ ਆ ਤੇ ਹਾਲਾਤ ਬੜੇ ਸੈੱਟ ਸੀ ਤੇਰੇ ਆਹਾ ਮੈਂ ਤੇਰੇ ਸਾਥ ਉਹਨਾਂ ਦਾ ਪਹਿਲਾ ਮਕਾਨ ਵੇਖਿਆ ਭਾਈ ਰਹਿਣ ਤੋਂ ਮਾਫੀ ਦੇ ਦਿਓ ਕਿਤੇ ਉੱਚੀ ਸਾਹ ਲਵੋ ਨਾ ਡਿੱਗ ਜਾਣਾ ਵਾ
ਸਾਡੇ ਤਾਂ ਘਰ ਚ ਪੱਖਾ ਨਹੀਂ ਲਾਉਂਦੇ ਕਿ ਕੰਧਾਂ ਐ ਹੋਣ ਲੱਗ ਜਾਂਦੀਆਂ ਅਰਸ਼ਾਦ ਨਾਂ ਦਾ ਇੱਕ ਬੰਦਾ ਸੀ ਕੁਹਾੜੀ ਨਾਲ ਲਾਉਣਾ ਸਿੰਧੀ ਕੁਹਾੜੀ ਨਾਲ ਉਹਨਾਂ ਨੇ ਪਹਿਲੇ ਬੱਚਾ ਸੜਕ ਚ ਰੱਖ ਨਾ ਆਲੇ ਦੁਆਲੇ ਚੌਂ ਜਾਣੇ ਨੇ ਉਹ ਕੀਤਾ ਨਿਜ਼ਾਮ ਫਿਰ ਅੱਗੇ ਜਾ ਕੇ ਜਿਹੜਾ ਮਾੜਾ ਜਾਏ ਉਸ ਤਰ੍ਹਾਂ ਫਿਰ ਪੌਣੇ ਘੰਟੇ ਚ ਘੰਟੇ ਚ ਉਹਨਾਂ ਨੇ ਝੰਡ ਲਏ ਜਦੋਂ ਉਸ ਤਰ੍ਹਾਂ ਫਿਰਦਾ ਸੀ ਯਕੀਨ ਕਰ ਨਹੀਂ ਪਹਿਲਾਂ ਨਾ ਹੀ ਜੋ ਝੰਡ ਲਾਉਣ ਆਇਆ ਉਹਨੇ ਆਪਣੇ ਨੂੰ ਇੰਜ ਕੁੰਜਿਆ ਜਿਵੇਂ ਰਜ਼ਾਈ ਭਰਨ ਆਇਆ ਵਾ ਹਰ ਸ਼ੈ ਲਪੇਟੀ ਸੀ ਉਹਨੇ ਕਿਹਾ ਵੀ ਝੰਡ ਲਾਉਣੀ ਚੜਾਵਾ ਚੜਾ ਕਹਿਣਾ ਤੇ ਉਹ ਮਤਲਬ ਪੁੱਪੀ ਫੌਤ ਹੋ ਗਈ ਹੁਣ ਮੇਰਾ ਇਰਾਦਾ ਪੱਥਰ ਦਾ ਹੋ ਜਾਵੇ ਬੱਚਾ ਵੱਡਾ ਹੋ ਕੇ ਦੱਸ ਸਾਨੂੰ ਮੰਗਣ ਵਾਲੀ ਨੇ ਪਾਲਿਆ ਗੱਲਾਂ ਵੇਖ ਲੋ ਉਹਦੇ ਤੋਂ ਜਿਹੜੀ ਮੈਂ ਤੁਹਾਨੂੰ ਦੱਸਿਆ ਨਾ ਝੰਡ ਦਾ ਮੰਗਣ ਵਾਲੀ ਨੇ ਪਾਲਿਆ ਲੈ ਕੀ ਗੱਲ ਤੁਰ ਲੈਣ ਦੇ ਕੰਮ ਕੀ ਨੱਬੇ ਮੇਰੀ ਗੱਲ ਸੁਣ ਲਾ ਨੱਬੇ ਜੋ ਗਾਣੇ ਚੱਲਦੇ ਹੁੰਦੇ ਸੀ ਆ ਜਿਹੜੇ ਬੋਲੇ ਮੇਰਾ ਕੰਗਣਾ ਤੇਰੇ ਉਦੋਂ ਕਹਿੰਦਾ ਮੈਂ ਪੈਦਾ ਹੋਇਆ ਉਹ ਮੇਰੇ ਮੌਲਾ 99 ਉਹ ਮੇਰੇ ਮੌਲਾ ਕਿਹੜਾ ਗਾਣਾ 90 100 10 20 ਤੇ 33 33 ਸਾਲ ਯਾਨੀ ਆਪਣੀ ਵੱਲੋਂ ਬਣ ਕੇ ਫਿਰ ਰਿਹਾ 32 33 ਸਾਲ ਜਦੋਂ ਤੁਸੀਂ ਜੰਮੇ ਹੋਏ ਨੇ ਉਦੋਂ ਬਾਂਦਰਾਂ ਨੂੰ ਕੇਲਾ ਨਹੀਂ ਸੀ ਖਾਣੇ ਆਉਂਦਾ ਠੀਕ ਹੈ ਜੀ ਇੰਨੇ ਪੁਰਾਣੇ ਆ ਤੁਸੀਂ ਇਹ 10 ਵਾਰੀ ਲੱਗਦਾ ਬੋਤਲ ਦਾ 6 ਵਾਰੀ ਇਹ ਲਾਉਂਦਾ 4 ਵਾਰੀ ਮੇਰੇ ਨਸੀਬ ਚ ਹੁੰਦਾ ਤੇ 99 ਝੂਠ ਬੋਲਣ ਦਿਆ ਜੀ 99 ਚ ਨੂੰ ਪੂਰਾ ਗਾਣਾ ਯਾਦ ਸੀ ਸਫ਼ਰ ਤਨਹਾ ਤਨਹਾ ਆਹੋ ਕਦ ਤਲਕ ਏਦਾਂ ਵੀ ਕਹਿ ਸਕਦਾ ਨਹੀਂ ਕਹਿੰਦਾ ਮੈਂ ਧੱਕ ਧੱਕ ਬੰਦਾ ਤੁਰਦਾ ਆਪਣੀ ਗੱਲ ਦੱਸ ਜਾਂਦਾ ਚਲੋ ਜੀ ਅੱਜ ਆਪਣੀ ਡੇਟ ਬਸ ਜੈਨੂਅਨ ਦੱਸੋ ਉਸਤਾਦ ਜੀ ਮੈਂ ਜੈਨੂਅਨ ਦੱਸੀ ਆ ਮੈਂ ਤੁਹਾਨੂੰ ਸ਼ਨਾਖਤੀ ਕਾਰਡ ਆਪਣਾ ਲਗਾ ਕੇ ਆਪਣਾ ਦਿਖਾਵਾਂਗਾ ਤੁਹਾਨੂੰ ਵੀ ਉਹਦੇ ਉੱਤੇ ਲਿਖੀ ਮੇਰੀ 1987 ਕਿਸ਼ੋਰ ਸਾਹਿਬ ਦੀ ਡੈਥ ਹੋਈ ਸੀ ਉਦੋਂ ਤੁਹਾਡੀ ਵਜ੍ਹਾ ਤੋਂ ਹਾਂ ਕਿਉਂਕਿ ਅੱਗੋਂ ਨਵਾਂ ਕਿਸ਼ੋਰ ਆ ਗਿਆ ਸੀ ਇੱਕ ਟਾਈਮ 'ਚ ਇੱਕ ਹੀ ਕਿਸ਼ੋਰ ਹੁੰਦਾ ਵਾ ਇੱਕ ਹਾਂ ਇੱਕ ਇੱਕ ਸਾਲ 'ਚ ਇੱਕ ਕਿਸ਼ੋਰ ਰਹਿ ਸਕਦਾ ਬੜਾ ਕਿਸ਼ੋਰ ਹੋਇਆ ਸੀ ਲੋਕਾਂ ਨੇ ਬੜਾ ਕਿਸ਼ੋਰ ਪਾਇਆ ਯਾਨੀ 87 ਦੀ ਹਾਂ 87 97 7 17 18 19 20 21 22 23 36 ਸਾਲ 36 ਸਾਲ ਬਸ ਓ ਮੇਰੇ ਵਾਲਾ ਚੱਲ ਯਾਰ ਤੂੰ ਖੁਸ਼ ਤੇ ਹੋਇਆ 2 ਸਾਲ ਵੱਡੇ ਦੋ ਸਾਲ ਵੱਡੇ ਆਹ ਵਾਢੀਆਂ ਚ ਹੋਇਆ ਸੀ ਇਹਨੂੰ ਦਿਨ ਤਰੀਕ ਨਹੀਂ ਯਾਦ ਹੈ 80 ਚ ਰਫੀ ਸਾਹਿਬ ਫੌਤ ਹੋਏ 87 ਚ ਕਿਸ਼ੋਰ ਸਾਹਿਬ ਫੌਤ ਹੋਏ ਤੇ ਮੇਰਾ 88-99 ਚ ਹਰੇ ਮੁਕੇਸ਼ ਸਾਹਿਬ ਫੌਤ ਹੋਏ ਤੂੰ ਕਿਤੋਂ ਮਗਰੋਂ ਲੈਣਾ ਸਾਡੇ ਉੱਤੇ ਯਾਰ 25 ਸਾਲ ਸਟਰਗਲ ਦੇ ਪਾਓ ਠੀਕ ਹੈ ਜੀ 13 ਸਾਲ ਇਹਨਾਂ ਦੇ ਉਹ ਰਿਸ਼ਤਾ ਦਵਾਜ ਦੇ ਪਾਓ ਉਸ ਤੋਂ ਬਾਅਦ 15 ਸਾਲ ਸਕੂਲ ਦੇ ਪਾਓ 15 ਸਾਲ ਮੈਂ ਪੜ੍ਹਿਆ ਹੁੰਦਾ ਮੈਂ ਇੱਥੇ ਹੋਣਾ ਸੀ ਮੈਂ ਇੰਗਲਿਸ਼ ਬੋਲਦੇ 15 ਸਾਲ ਜਿਹੜਾ ਬੰਦਾ ਪੜ੍ਹ ਲੈਂਦਾ ਉਸਤਾਦ ਜੀ ਕਮ ਅਜ਼ ਕਮ ਜਨਰਲ ਜਿਹੜੀ 48 ਤੁਸੀਂ ਫੈਸਲ ਨੂੰ ਕਹਿੰਦੇ ਹੋ ਕਿ ਮੇਰੇ ਬਿਲਕੁਲ ਨੇੜੇ ਆ
ਫੈਸਲ ਦੀ 44 ਏ ਤੇ ਫੈਸਲ ਵੀ 87 ਦੀ ਪਤਾਇਸ਼ ਹੈ ਪੁੱਛ ਲਈ ਹਰਾਮ ਹਰਾਮ ਦਾ ਵਜੋਂ ਮੁਕਰੇ ਉਮਰ ਸਾਡੀ ਡੇਟ ਉਮਰ ਤੇ 87 ਦੀ ਭਾਈ ਜਾਨ ਮੈਨੂੰ ਸਿਰਫ ਕਿਸ਼ੋਰ ਸਾਹਿਬ ਯਾਦ ਨੇ ਕਿਸ਼ੋਰ ਸਾਹਿਬ ਜਿਸ ਸਾਲ ਫੌਤ ਹੋਏ ਨਾ ਉਸ ਸਾਲ ਮੈਂ ਪੈਦਾ ਹਾਂ ਜਾਂ ਤੂੰ ਕਿਸ਼ੋਰ ਸਾਹਿਬ ਨੂੰ 80 ਚ ਮਾਰ ਲਾ ਭਾਵੇਂ 60 ਚ ਮਾਰ ਲਾ ਤੇਰੀ ਮਰਜ਼ੀ ਆ ਇਹਨਾਂ ਨੂੰ ਨਹੀਂ ਪਤਾ ਹੈਗਾ ਪਤਾ ਵਿਦੂਜ ਇਹਦੇ ਅੱਬੇ ਨੂੰ ਪੁੱਛਿਆ ਸੀ ਕਹਿੰਦੇ ਉਹ ਜਦੋਂ ਪਹਿਲੀ ਵਾਰੀ ਵਾਵ ਰੋਲਾ ਨਹੀਂ ਉਦੋਂ ਹੋਇਆ ਸੀ ਇਹਨਾਂ ਦੇ ਕਹਿੰਦੇ ਤੇ ਪਦੈਸ਼ ਵਾਲਾ ਰਿਵਾਜ ਹੀ ਨਹੀਂ 1989 ਉਸ ਜਲਸੇ ਚ ਸਭ ਤੋਂ ਅੱਗੇ ਇਤਜਾਜ ਕੀਤਾ ਵਾ ਜਦੋਂ ਰੌਲਾ ਪਿਆ ਸੀ ਕਿ ਵੀ ਲੈਲਪੁਰ ਦਾ ਨਾਂ ਫੈਸਲਾਬਾਦ ਨਹੀਂ ਰੱਖਣਾ ਲੈਲਪੁਰ ਹੀ ਰੱਖਣਾ ਉਦੋਂ ਸਭ ਤੋਂ ਅੱਗੇ ਦਾ ਸੀ 92 ਦੇ ਵਰਲਡ ਕੱਪ ਦੇ ਵਿੱਚ ਇਹਨੇ ਇਮਰਾਨ ਖਾਨ ਨੂੰ ਰੇਟੀਆਂ ਦੱਸੀਆਂ ਵਾ ਬੋਲਿੰਗ ਦੀਆਂ ਤੇ ਕਹਿੰਦਾ ਮੈਂ 99 ਚ ਪੈ ਤੂੰ ਸੈਯਦ ਖਾਨ ਕੋਲ ਟਿਊਸ਼ਨ ਪੜ੍ਹੀ ਆ ਯਾਰ ਤਰਮ ਸਹੀ ਦੱਸੇ ਨਾ ਗਾਂਧੀ ਸਾਹਿਬ ਇਹਦੀ ਵਜ੍ਹਾ ਤੋਂ ਖਿਜੇ ਸੀਗੇ ਕਿ ਹੁਣ ਹੋਣਾ ਹੀ ਯਾਰ ਮੈਂ ਝੂਠ ਨਹੀਂ ਬੋਲਣ ਦਿਆ ਹਕੀਕਤ ਬਾਤ ਯਾਰ ਇਹ ਜੋ ਮੈਂ ਜਦੋਂ ਫਲੈਸ਼ ਹੋਈ ਨਾ ਸਾਜੀ ਮੇਰੇ ਵਾਲ ਨੂੰ ਕਾਂਸੀ ਦਾ ਤਗਮਾ ਮਿਲਿਆ ਕਦ ਕਾਂਸੀ ਦਾ ਕਾਂਸੀ ਦਾ ਮਿਲਿਆ ਸੀ ਫਾਂਸੀ ਦਾ ਕਾਂਸੀ ਦਾ ਤਗਮਾ ਮਿਲਿਆ ਸੀ ਹਾਂਜੀ ਓਲੰਪਿਕ ਤੇ ਤੇਰੇ ਵਾਲ ਸਾਹਿਬ ਨੂੰ ਕੀ ਉਹਨਾਂ ਨੇ ਇੱਕ ਫੁੱਟਬਾਲ ਜੰਮ ਲਿਆ ਸੀ ਮਤਲਬ ਕੀ ਉਹਨਾਂ ਨੂੰ ਐਸਾ ਮਿਲ ਗਿਆ ਤਗਮਾ ਕਾਹਦਾ ਮਿਲਿਆ ਉਹਨਾਂ ਨੇ ਕੱਚਾ ਕਬੂਤਰ ਨਹੀਂ ਮੇਰੀ ਗੱਲ ਸੁਣਨਾ ਉਹ ਕਿਹੜਾ ਵੀ ਕੋਈ ਮੈਚ ਖੇਡ ਕੇ ਜਿੱਤੇ ਆ ਵੀ ਜਿਹੜਾ ਬੋਲਰ ਸੀਗੇ ਬਹੁਤ ਅੱਛੇ ਨਾ ਉਧਰੋਂ ਫਾਈਨਲ ਜਿੱਤੇ ਸੀਗੇ ਓਏ ਉਦੋਂ ਕ੍ਰਿਕਟ ਹੁੰਦੀ ਕਾਲੂ ਝੂਠ ਨਾ ਬੋਲ 99 ਦੇ ਵਿੱਚ ਤੇ ਮੈਂ ਉਹ ਬੋਲਰ ਕਿਹੜਾ ਠੀਪੂ ਗੋਲ ਕਰਮ ਚ ਕਿਹੜੀ ਓਵਰ ਹੁੰਦੀ ਵੰਜ ਦਾ ਕਪਤਾਨ ਸੀ ਤੇਰਾ ਨੱਕਾਪੂਰ ਦਾ ਹੈ ਨੱਕਾਪੂਰ ਦਾ ਕਪਤਾਨ ਸੀ ਦਾ ਤੂੰ ਪਹਾੜ ਦੀ ਹੱਤੀ ਹੁੰਦੀ ਮੈਂ ਇਹ ਕਹਿੰਦਾ ਮੈਂ ਤਾਂ ਸਹੀ ਕਰ ਰਿਹਾ ਸੀ ਤੇਰੇ ਅੱਬੂ ਕੀ ਕਰਦੇ ਸੀ ਕੀ ਅੰਪਾਇਰ ਸੀ ਕੀ ਸੀ ਕ੍ਰਿਕਟਰ ਸੀਗੇ ਜੀ ਅੰਡਰ 19 ਦਾ ਵਰਲਡ ਕੱਪ ਕੀ ਕਰਦੇ ਸੀ ਵਿੱਚ ਬੋਲਿੰਗ ਸੀ ਬੈਟਸਮੈਨ ਕੀ ਸੀ ਬੋਲਿੰਗ ਕਰਦੇ ਜਾਂ ਖੁਦਾ ਦਾ ਨਾਮ ਮੈਨੂੰ ਮਾਫੀ ਚਿੜੀ ਉੱਡੀ ਕਾਂਡੀ ਚ ਕਿਹੜਾ ਬੋਲਰ ਹੁੰਦਾ ਜਾਣ ਸਾਜੀ ਉਹ ਕੋਚਿੰਗ ਵੈਸਟਰਨ ਇਜ਼ ਵੇਵਰਲੀ ਚ ਬਸ ਕਰਦੇ ਯਾਰ ਕੋਚਿੰਗ ਇਹਨੇ ਦਾਵਤ ਕਰਦੇ ਰਹੇ ਇੱਥੇ ਕਹਿੰਦਾ ਮੇਰੇ ਪੁੱਤ ਦਾ ਵੇਵਰਲੀ ਚੜ ਯਾਰ ਮਿੱਠੇ ਦਾ ਸਹੀ ਕਹਿੰਦੇ ਆ ਤੈਨੂੰ ਤੇ ਮੈਂ ਕਦੋਂ ਕਿਤੇ ਤੇ ਪਰਚਾ ਕਰਾਤਾ ਵਾ ਸਹੀ ਹੈ ਠੀਕ ਅੱਛਾ ਬਾਂਦਰ ਕਿੱਲਾ ਖੇਲਦਾ ਹੁੰਦਾ ਸੀ ਤੇ ਜਾਣ ਕੇ ਨਾ ਆਪਣੇ ਘਰ ਦੇ ਦਰਵਾਜ਼ੇ ਅੱਗੇ ਨੱਸਦਾ ਸੀ ਉਧਰ ਨੂੰ ਕਿ ਜਿੰਨੀ ਪਿੱਛੋਂ ਜੁੱਤੀ ਆ ਰਹੀ ਹੈ ਸਿੱਧੀ ਵਿਹੜੇ ਚ ਜਾ ਰਹੀ ਹੈ ਤੇ ਜਦੋਂ ਸਾਰੀਆਂ ਜੁੱਤੀਆਂ ਖਾ ਲੈਂਦੇ ਅੰਦਰੋਂ ਕੁੰਡੀ ਲਾ ਲੈਂਦੇ ਦੁਕਾਨ ਵੀ ਸਾਡੇ ਕਹਿੰਦੇ ਯਾਰ ਖੇਡ ਦੀ ਲਾਲਤ ਭੇਜ ਸਾਡੀ ਜੁੱਤੀਆਂ ਨੂੰ ਦੇ ਦੇ ਹਫਤਾ ਪੂਰਾ ਬਾਂਦਰ ਕਿਲਾ ਖੇਲ ਕੇ ਤੇ ਜੁੰਮੇ ਵਾਲੇ ਨੇ ਬਾਜ਼ਾਰ ਲਾਇਆ ਹੁੰਦਾ ਜੁੱਤੀਆਂ ਉਹ ਜੁੱਤੀਆਂ ਵੇਚਣ ਬੜੀ ਦੁਕਾਨ ਵੱਜੀ ਸਾਡੀ ਕੀ ਵੱਜੀ ਬਹੁਤ ਵੱਡੀ ਦੁਕਾਨ ਹੋਈ ਇਹਨਾਂ ਦੀ ਦੁਕਾਨ ਸੀ ਬਾਹਰ ਥੋੜੀ ਜਿਹੀ ਸੜਕ ਤੋਂ ਹਟ ਕੇ ਰੋਜ਼ ਵੱਜਦੀ ਸੀ ਟਾ ਕਾਰਨਰ ਤੇ ਸੀ ਨਾ ਉਹ ਫਿਰ ਨਸੀਮ ਸਾਦਕ ਆਇਆ ਫੇਰ ਖੁੱਲੀ ਹੋਈ ਹੈ ਯਾਰ ਮੈਂ ਕੀ ਕਦੇ ਕਹਿਣ ਦਿਆਂ 1989 ਆਫਕੋਰਸ ਆਈ ਨੋ ਉਹ ਇਹ ਬੱਸ ਕਰਦੇ ਆ ਬਾਂਦਰ ਕਿੱਲੇ ਦੀ ਤੁਸੀਂ ਗੱਲ ਕਰਨ ਡੇ ਜੈਨੂਅਨ ਬਾਂਦਰ ਉਦੋਂ ਬਿਠਾ ਕੇ ਤੇ ਉਹਨੂੰ ਚਿੱਤਰ ਮਾਰਦੇ ਜਦੋਂ ਦਾ ਇਹ ਵਾ ਜਦੋਂ ਤੂੰ ਆ ਨਾ ਗੁੰਟੀ ਤੁਰਦੀ ਫਿਰਦੀ ਸੀ ਉਦੋਂ ਆ ਝੀ ਚੂ ਮੂੰਚੂ ਵਾਲੀ ਜਿਹੜੀ ਬਲਾਮ ਉਦੋਂ ਵੀ ਉਹ ਵੀ ਯਾਰ ਘੰਟਾ ਘਰ ਸਿਰਫ ਦੋ ਬਾਜ਼ਾਰਾਂ ਦਾ ਹੁੰਦਾ ਸੀ ਯਾਰ ਸਹੀ ਜਦੋਂ ਇਹ ਸੀ ਆ ਉਹਨਾਂ ਕੱਟ ਕੇ ਬਾਕੀ ਬਾਅਦ ਚ ਪੈਦਾ ਹੋਏ ਉਹਦੇ 6 ਬਾਜ਼ਾਰ ਉਹਨੇ ਬਾਅਦ ਚ ਜੰਮੇ ਕ੍ਰਿਸ ਗੇਲ ਦਾ ਫੋੜਾ ਕਿਹੜੇ ਵੱਡੇ ਕਰ ਲਏ ਉਹਨੇ ਹੈ ਕ੍ਰਿਸ ਗੇਲ ਦਾ ਫੋੜਾ ਹੁੰਦਾ ਭਾਵੇਂ ਮੈਂ ਇਹ ਕਹਿੰਦੇ ਆ ਕਿ ਸਮਝੋ ਮੇਰੀ ਗੱਲ ਨੂੰ ਫਾਲੋ ਕਰੋ ਫਾਲੋ ਨਹੀਂ ਕਰ ਰਿਹਾ ਤੂੰ ਮੇਰੀ ਗੱਲ 1999 ਹਾਂਜੀ ਮੈਂ 70 ਤੇ 9 ਨਹੀਂ ਨਹੀਂ 8 ਤੇ 9 ਸਾਹ ਜੀ ਕੀ ਹੋ ਗਿਆ ਮੈਂ ਤੁਹਾਡੇ ਸਾਰਿਆਂ ਤੋਂ ਛੋਟਾ ਹਾਂ ਪਾਕਿਸਤਾਨ ਦੇ ਬਾਰੇ ਮੈਂ ਇੱਕ ਅੱਛਾ ਸ਼ਹਿਰੀ ਹੂੰ ਪਾਕਿਸਤਾਨ ਯਾਰ ਇਹਨਾਂ ਬੇੜਾ ਕਰਕ ਤੇ ਕਾਇਦਾ ਤੋਂ ਸਾਹਿਬ ਦਾ ਨਹੀਂ ਹੋਇਆ ਜਿਹਨਾਂ ਨੇ ਇੰਨਾ ਕੁਝ ਸੋਚਿਆ ਇਨਸਾਨ ਨਹੀਂ ਹੈਗਾ ਦੋਚਾ ਸ਼ਹਿਰੀ ਕਿਤੋਂ ਹੋ ਗਿਆ ਯਾਰ ਮੰਜੀ ਦਾ ਹਾਰਨ ਹੁੰਦਾ ਮੈਂ ਕਹਿ ਰਿਹਾ ਮੇਰੀ ਗੱਲ ਤੇ ਫਾਲੋ ਕਰ ਰਿਹਾ ਯਾਰ ਯਾਰ ਮੈਂ ਵੇਖ ਲੈ ਤੂੰ ਉਹ ਜਿਹੜੀ 99 ਦੀ ਗੱਲ ਉਹ ਤੇ ਬਣਦੀ ਨਹੀਂ ਨਾ ਬਾਂਸਰੀ ਨਾਲ ਖੋਤਾ ਭਜਾਇਆ ਹੁੰਦਾ ਤੂੰ ਕੋਈ ਹੋਰ ਗੱਲ ਕਰ ਲੈ ਸਾਲਗਿਰਾ ਤੇ ਗਿਟਕਾਂ ਪੜੀਆਂ ਹੁੰਦੀਆਂ ਮੇਰੀ ਗੱਲ ਫਾਲੋ ਨਹੀਂ ਤੁਸੀਂ ਕਰ ਰਹੇ ਇੱਥੇ ਇਤਜਾਜ ਹੋ ਸਕਦਾ ਹਾਂ ਸਹੀ ਗੱਲ ਕਰ ਇਤਜਾਜ ਤੂੰ ਕੀ ਹੋ ਗਿਆ ਤੇਰੇ ਕੋਲ ਕੋਈ ਸਬੂਤ ਹੈ 99 ਦਾ ਕੋਈ ਪਰਚੀ ਜਨਮ ਪਰਚੀ ਕੁਝ ਕਿਹੜੇ ਹਸਪੀਟਲ 'ਚ ਤੇਰੀ ਪੈਦਾਇਸ਼ ਹੋਈ ਨਹੀਂ ਉਹ ਹਸਪੀਟਲ ਕਿਤੋਂ ਹੁੰਦੇ ਸੀ ਤੂੰ ਹਸਪਤਾਲ ਸੀ ਉਦੋਂ ਸਿਰਫ ਮੰਜੀ ਖੜੀ ਕਰਦੇ ਸੀ
जनाब मैनू याद बुरा लगे घोटना पोलिटिक्स टाइप बच्चा सोचो मेरी पाकिस्तान के बारे सोच पाकिस्तान का मुआशरा सीधा करने की ना वो इसलिए उनको पता चल गया था सिक्स ऑफ ह्यूमर जिसे कहते हैं माफी दे खुदा दा नाम तू ऐ तो मुबालका रही करन डया वना तू यार जो तू से ना अल्लाह वो अस्पताल नहीं होंगे उदो वड्डा पत्ता लैके तो हकीम इंजन दवाई दिंदा नहीं कि तकरीर करन दा ते अंडे ते नारा लाता उन्हें थले लाता कहन मरे बूटी पीक नहीं करी दी जो रास्ते कोई कचरा पिया मैं चक के जानी के बोरे च पा लेना नहीं नहीं ਉਹ ਅੱਛੇ ਤਰੀਕੇ ਨਾਲ ਫੋਲ ਕੇ ਬਾਕੀ ਛੱਡ ਜਿਹੜਾ ਕੰਮ ਦੀ ਚੀਜ਼ ਕੱਢ ਲੈਣੀ ਹੈ ਇਹ ਲਓ ਪੂਰਾ ਮਕਰਾ ਦੀ ਸਮਾਰਦਾ ਸੀ ਓ ਯਾਰ ਉਹਨੂੰ ਪਾਸਤਾ ਕਰ ਲਾਂ ਯਾਰ ਗੱਲ ਸੀਰੀਅਸ ਹੋ ਰਿਹਾ ਇੱਕ ਮੁਹੱਬੇ ਵਤਨ ਦੇ ਨਾਲ ਮੈਂ ਗੱਲ ਕਰ ਯਾਰ ਸਹੀ ਗੱਲ ਮਨਾਰੇ ਪਾਕਿਸਤਾਨ ਦਾ ਸ਼ਨਾਤੀ ਕਾਰਡ ਹੁੰਦਾ ਮੈਂ ਕਹਿੰਦਾ ਮੌਤਰਮਾ ਨੇ ਇਹਨੂੰ ਵੇਖ ਕੇ ਇਨਸਾਨ ਮੋਚੀ ਲੈ ਇੱਕ ਮਿੰਟ ਯਾਰ ਅੱਛਾ ਬੱਕਰੀ ਨੂੰ ਮੋਟਰ ਲਵਾਈ ਹੁੰਦੀ ਯਾਰ ਉਹ ਵੀ ਜੁਗਲ ਸੁਣ ਐ ਨਹੀਂ ਗੱਲ ਸੁਣਾਓ ਚਲ ਚਲੋ ਗੱਲ ਸੁਣ ਲਓ ਪਹਿਲੇ ਹਾਂਜੀ ਹਾਂ ਚਲੋ ਸਾਰੇ ਮੈਨੂੰ ਪਾਕਿਸਤਾਨ ਦਾ ਯਕੀਨ ਕਰੋ ਮੈਂ ਕਿਸੇ ਟਾਈਮ बाहर सराय आलमगीर केड़े मुल्क दा शहर पुर्तगाल सब तो पहले अपने घर का वाशरूम बनाई जो उच्चा नीवा जो बंदा बहना ऐ लगता 70 स्टैंड तो लाई गए वो बनाना तो पहले पाकिस्तान यार गल सुन ये तो सड़क महल्ले है ना मुल्क की करे यानी तेन कवे दसो जी पाकिस्तान तीन काम करो मैं कर दिना पाकिस्तान का अच्छा सिर्फ सड़क गलियां नहीं बना लग तेन अल्लाह माफी देवे ठेकेदार जिन नहीं आना तेरे को वो कह रहा कि कोई हालात भी चेंज करने वजीर आजम तू कमें आ लवा दिना जो तू कमें मैं चेंज करा लेकिन नौजवान है जेडे उन्होंने नौकरी चलो जी एक मिसाल मैं जेना मैं कहना बोलो मेरे आका मैं पाकिस्तान में क्या तीन क्या तब्दीलियां कर दूं चलो बदल बोलो सारे जेडे पढ़े लिखे है इन्हां नु कम्मां ते जाने के इन्हां दीयां जेडियां हैगियां नौकरियां लग नौकरियां लग गईयां ते जेडे अनपढ़ आ ते खुसरियां नु तोहफा दित्ता जावे पाकिस्तान
ਮੈਂ ਮਤਲਬ ਸਰਕਾਰੀ ਹੋਣਾ ਚਾਹੀਦਾ ਨਾ ਏਦਾਂ ਦੇ ਬੰਦੇ ਦੇ ਬੱਚਾ ਪੈਦਾ ਹੋਵੇ ਨਾ ਤੇ ਜ਼ਿਹਨ ਚ ਇਹੀ ਸੋਚਦੇ ਮੈਂ ਤੇਨੀ ਕਰਾਉਣੀ ਉਹਨੂੰ ਬਸ ਜਿਆਦਾ ਪੜਾਉਣਾ ਨਹੀਂ ਤੇ ਮੁਹਿੱਬੇ ਵਤਰੀ ਬਣਿਆ ਫਿਰਦੇ ਓਏ ਟੀਕੇ ਲਾਉਣ ਵਾਲੀ ਬੱਕਰੀ ਹੁੰਦੀ ਮੈਂ ਕਹਿਣ ਦਿਆਂ ਕਿ ਤੁਸੀਂ ਮੇਰੀ ਗੱਲ ਸੁਣੋ ਯਾਰ ਤੂੰ ਏਦਾਂ ਉਹ ਜਿਹੜੀ ਨਾ ਗੱਡੀ ਸਾਫ ਕੀਤੀ ਤੂੰ ਉਹਨੂੰ ਗੱਲ ਕਰਨ ਦਿਆ ਅੱਛਾ ਚਲੋ ਤੀਸਰੀ ਇੱਕ ਤੇ ਹੋ ਗਈ ਪੁੱਲ ਬਣਾਉਣੇ ਹਾਂਜੀ ਦੂਜੀ ਖੁਸਰਿਆਂ ਦਾ ਤਫਸ ਹਾਂਜੀ ਤੀਜਾ ਮੈਂ ਇਹ ਚਾਹ ਰਿਹਾ ਵਾਂ ਕਿ ਪਾਕਿਸਤਾਨ ਦੇ ਵਿੱਚ ਨਾ ਵਜ਼ੀਰ ਆਜ਼ਮ ਵਾਲਾ ਨਿਜ਼ਾਮ ਨਾ ਕੀ ਹੋਵੇ ਹਰ ਕੋਈ ਆਪਣੀ ਮਰਜ਼ੀ ਕਰੇ ਪੈਸੇ ਵੀ ਨਾ ਹੋਣ ਜਿਹੜਾ ਦਿਲ ਕਰੇ ਦਬਕੇ ਮਾਰ ਕੇ ਦੁੱਧ ਲਿਆ ਰਹੇ ਕੋਈ ਅਦਾਲਤ ਕੋਈ ਸ਼ੈ ਨਹੀਂ ਹੈ ਆਪ ਹੀ ਆ ਸਾਰਾ ਕੁਛ ਦੋ ਚਾਰ ਘੰਟੇ ਰਹਿਣਾ ਹਾਂਜੀ ਨਹੀਂ ਇਹਦਾ ਪਹਿਲਾ ਸੀਗਾ ਆਪਣੇ ਹੱਥ ਚ ਹੋਵੇ ਸਾਰਾ ਕੁਛ ਤੇਰੇ ਹੱਥ ਚ ਨਹੀਂ ਨਹੀਂ ਬੰਦਿਆਂ ਦੇ ਹੱਥ ਚ ਹੋਵੇ ਉਹ ਜਿਹੜਾ ਮਰਜ਼ੀ ਜਿਹਨੂੰ ਮਾਰਦਾ ਫਿਰੇਗਾ ਫਿਰ ਨਹੀਂ ਨਹੀਂ ਮਾਰਦਾ ਫਿਰੇਗਾ ਨਹੀਂ ਨਾ ਪੁੱਛਣ ਕਿੱਥੇ ਨਾਲ ਕੋਣਾ ਮੈਂ ਜੇ ਤੈਨੂੰ ਮਾਰ ਗਿਆ ਮੈਨੂੰ ਕਿਤੇ ਪੁੱਛ ਅਦਾਲਤ ਰੱਖਣੀ ਆ ਆਪਾਂ ਮੈਨੂੰ ਇਹ ਰੇਂਜ ਅੱਛਾ ਚਲੋ ਅਦਾਲਤ ਅਦਾਲਤ ਫਿਰ ਸੋਚ ਲਾ ਇੱਕ ਵਾਰੀ ਹਾਂਜੀ ਇਹ ਰੱਖਣੀ ਦੋ ਕੁ ਵਕੀਲ ਵੀ ਪਾ ਲਾ ਚਲੋ ਬਾਈ ਇੱਥੇ ਚੰਗੇ ਹੁੰਦੇ ਆ ਕੋਈ ਨਹੀਂ ਯਾਰ ਕੋਲ ਹੋਣਗੇ ਚੰਗੇ ਰਹਿਣਗੇ ਕੋਈ ਨਹੀਂ ਪਾ ਲਾ ਦੋ ਸਹੀ ਗੱਲ ਅੱਛਾ ਇੱਕ ਦੂਸਰਾ ਤਹਫਜ਼ ਨੇ ਦੱਸਿਆ ਕਿ ਕੁਸਰਿਆਂ ਨੂੰ ਤਹਫਜ਼ ਦਿੱਤਾ ਜਾਵੇ ਤੀਸਰਾ ਤੂੰ ਇਹ ਕਹਿ ਭਾਈ ਉਹਨਾਂ ਦੇ ਫੰਕਸ਼ਨ ਖੋਲ ਦਿਓ ਡਾਕਟਰ ਕੋਈ ਡਾਕਟਰ ਰੱਖਣਾ ਕੋਈ ਹਾਂਜੀ ਡਾਕਟਰ ਰੱਖਣੇ ਆ ਹਕੀਮ ਹਕੀਮ ਵੀ ਹੋਮਿਓਪੈਥਿਕ ਵਾਲੇ ਨਹੀਂ ਨਹੀਂ ਉਹ ਨਹੀਂ ਉਹਨੇ ਤੇ ਅਸਰ ਹੀ ਨਹੀਂ ਹੁੰਦਾ ਤੈਨੂੰ ਲੇਕਿਨ ਹੈ ਲੋਕਾਂ ਨੇ ਕਹਿ ਕਹਿ ਕੇ ਕਰਵਾ ਦਿੱਤਾ ਨਾ ਫਾਸਟ ਹੋ ਗਿਆ ਬੇਸਿਕਲੀ ਫਾਸਟ ਨਹੀਂ ਹੈਗਾ ਉਹ ਤੇ ਲੇਕਿਨ ਲੋਕ ਉਹ ਕੀ ਕਰਨ ਵਿਚਾਰੇ ਟੈਰਾਂ ਵਾਲਾ ਸਰਾਣਾ ਹੁੰਦਾ ਮੈਂ ਇਹ ਕਹਿ ਦਿਆਂ ਕਿ ਆਪਣਾ ਕੰਮ ਨੀ ਚੱਲਣ ਦਿਆ ਟੋਕੇ ਨੀ ਚੱਲਣ ਦੇ ਬੰਦ ਆ ਟੋਕਿਆਂ ਦੀ ਮਸ਼ੀਨ ਆ ਜੀ ਇੱਥੇ ਬਣ ਗਈ ਤਫੈਲ ਟੋਕਾ ਨੀ ਆਈ ਐਮ ਐਫ ਕਹਿੰਦੇ ਉਹਨਾਂ ਨੂੰ ਸਾਹ ਜੀ ਸੇਡ ਤਫੈਲ ਟੋਕਾ ਜੀ ਜੀ ਆਈ ਐਮ ਐਫ ਵਾਲੇ ਪਾਗਲ ਹੋਇਆ ਯਾਰ ਅਸੀਂ ਜਾਣਦੇ ਤੁਸੀਂ ਤੁਹਾਨੂੰ ਸਹੀ ਕਹਿੰਦੇ ਦੱਸ ਹੀ ਦਿਓ ਆਈ ਐਮ ਐਫ ਦਾ ਤੂੰ ਕਦੀ ਇਮੀਗ੍ਰੇਸ਼ਨ ਚ ਗਿਆ ਇਮੀਗ੍ਰੇਸ਼ਨ ਦੇਖਿਆ ਤੂੰ ਆ ਬੋਗਣੀ ਦੇ ਨਾਲ ਜਿਹੜਾ ਹੱਥ ਆ ਕਿੱਥੇ ਬੋਗਣੀ ਨੀ ਪਿੰਡ ਸਾਡੇ ਲੱਗ ਇਮੀਗ੍ਰੇਸ਼ਨ ਜਾਂਦੇ ਨੀ ਕਿਤੇ ਯਾਰ ਮੈਂ ਤੈਨੂੰ ਝੂਠ ਬੋਲਣੇ ਇੱਕ ਗੱਲ ਤੂੰ ਸਹੀ ਕੀਤੀ ਜਿਹੜਾ ਕਹਿੰਦੇ ਜਾਂਦੇ ਨੀ ਕਿਤੇ ਹਾਂਜੀ ਤੇ ਕਈ ਜਾਂਦੇ ਆ ਤੇ ਕਈ ਜਾਂਦੇ ਨੀ ਕਿਤੇ ਇਹਦਾ ਇਮੀਗ੍ਰੇਸ਼ਨ ਦਾ ਤਲਕ ਹਾਂ ਇਹਨੂੰ ਕਮਾਵੇਂ ਮੈਂ ਤਦਾ ਪੁੱਛੋ ਉਹ ਤੈਨੂੰ ਪਤਾ ਹੋਣਾ ਵਾ ਯਾਰ ਬਹੁਤ ਅੱਛੇ ਬਈ ਆ ਜਲਾਂ ਵਾਲੇ ਤੋਂ ਪਰੇ ਪਕਵਾਵੇਂ ਮੈਂ ਤਦਾ ਯਾਰ ਪਕਵਾਵੇਂ ਮੈਂ ਬਸਾਖ ਨੂੰ ਕਹਿੰਦੇ ਇਕਵਾਮੇ ਮਹਤਾਦਾ ਬਸਾਖ ਨੀ ਆਇਆ ਲੈ ਵੀ ਮੇਰੀ ਗੱਲ ਸੁਣੋ ਕਾਲੂਗਾ ਆ 5,000 ਰੁਪਇਆ ਤੇਰਾ ਏਦਾਂ ਨੀ ਚੁੱਕਣਾ 10 ਵਾਰੀ ਬਗੈਰ ਰੁਕਿਓ ਕਹਿੰਦੇ ਇਕਵਾਮੇ ਮੁਤਹੱਦਾ ਇਕਵਾਮੇ ਮੁਤਹੱਦਾ 10 ਵਾਰੀ ਕਹਿੰਦੇ 5,000 ਲੈ ਲਾ ਇਕਵਾਮੇ ਮਹਤੱਦਾ ਠਹਿਰੇ ਠਹਿਰੇ ਰੁਕਣਾ ਨਹੀਂ ਚੱਲ ਗਲਤੀ ਕਹਿੰਦੇ ਜਾ ਇਕਵਾਮੇ ਮਹਤੱਦਾ ਇਕਵਾਮੇ ਮੁਤਹੱਦਾ ਮਹਤੱਦਾ ਇਕਵਾਮੇ ਮਹਤੱਦਾ ਇਕਵਾਮੇ ਮਹਤੱਦਾ ਕਿੰਨੀ ਵਾਰੀ ਹੋ ਗਿਆ ਗਿਣੀ ਜਾ ਆਹ ਤਾਂ ਗੱਲ ਹੈ ਫਾਰ ਨਹੀਂ ਫਾਰ 2 ਵਾਰੀ ਹੋ ਗਿਆ ਸਾਜੇ ਕੋਈ ਚੱਲ ਵੀ ਤੂੰ ਚੱਲ ਵੀ ਚੱਲ ਬਈ ਲਓ ਜੀ 5,000 ਰੁਪਇਆ ਚਲੋ ਜੀ ਰੁਕਣਾ ਨਹੀਂ ਤੇਜ਼ ਇਕਵਾਮੇ ਮੁਤਹਿੱਦਾ ਇਕਵਾਮੇ ਮੁਤਹਿੱਦਾ ਇਕਵਾਮੇ ਮੁਤਹਿੱਦਾ ਇਕਵਾਮੇ ਮੁਤਹਿੱਦਾ ਨਹੀਂ ਇਕਵਾ ਕੀ ਹੈ ਲਫ਼ਜ਼ ਸਹੀ ਗੱਲ ਸਹੀ ਗੱਲ ਸਹੀ ਗੱਲ ਸਹੀ ਇਕਵਾਮੇ ਮੁਤਹਿੱਦਾ ਲਫ਼ਜ਼ ਇਕਵਾਮੇ ਨਹੀਂ ਇਕਵਾਮੇ ਹਾਂ ਇਕਵਾਮੇ ਮੁਤਹਿੱਦਾ ਸਹੀ ਕਹਿ ਰਹੇ ਹਾਂ ਹੀ ਕਹਿ ਮੁਤਹਿੱਦਾ ਅਮਾਰਾਤ ਮੁਤਹਿੱਦਾ ਚਲੋ ਜੀ ਮਿਠਾ ਜੀ ਲਓ ਹੋਰ ਕੀ ਆ ਮੁਤਹਿੱਦਾ ਇਕਵਾਮੇ ਮੁਤਹਿੱਦਾ
सारा ही गलत किया थले लिखन दे जान के गेड़ा दे के थले लिखन दे लपड़ो जो थले मेरे खिलाफ लिखे जो थले मेरे खिलाफ लिखे अल्लाह करके धुन्नी फोड़ा निकले चल बी ਮੈਨੂੰ ਨਹੀਂ ਚਾਹੀਦੇ ਜੀ ਓ ਯਾਰ ਮੇਰਾ ਵੀ ਪਰਾ ਕੱਢਣਾ ਤਾਂ ਲੱਗ ਗਿਆ ਕਾਲੂ ਚੱਲ ਯਾਰ ਕਾਲੂ ਪਤਾ ਮੈਨੂੰ ਕੋਈ ਨਹੀਂ ਕਿਹਾ ਯਾਰ ਕਾਲੂ ਪੰਜ ਵਾਰੀ ਕਹਿ ਦੇ ਰੱਬ ਦਾ ਬਹੁਤ ਦਿੱਤਾ ਜੀ ਮੈਨੂੰ ਪੰਜ ਵਾਰੀ ਕਹਿ ਦੇ ਤੇਜ਼ ਕਵਾਮੇ ਮੁਤਦਾ ਅਕਵਾਮੇ ਹੈ ਇੱਕ ਮਿੰਟ ਹੁਣੇ ਤਾਂ ਰੱਬ ਦਾ ਬਹੁਤ ਦਿੱਤਾ ਹੁਣੇ ਤਾਂ ਰੱਬ ਦਾ ਬਹੁਤ ਦਿੱਤਾ ਸੀ ਹੁਣੇ ਤਾਂ ਤੈਨੂੰ ਚਾਹੀਦੇ ਨਹੀਂ ਹੁਣੇ ਤਾਂ ਚਾਹੀਦੇ ਨਹੀਂ ਸੀ ਨਹੀਂ ਹੁਣੇ ਤੇ ਤੂੰ ਬੜਾ ਛੇਠਾ ਬਣ ਬਣਿਆ ਸਾ ਸਾਡੇ ਬੜੇ ਸ਼ਹਿਰ ਇੱਕ ਬਿਠਾ ਜਾ ਨਹੀਂ ਹੁਣੇ ਤੇ ਨਾਲ ਹੀ ਦਸਤੀ ਕਹਿਣ ਵੀ ਲੱਗ ਪਏ बाकी जो पिछे हो जाते हैं पिछे नहीं हो तो मैं इन्होंने भुलेखा चेंज कर दिया चलो पहली बार होंगे अगला मां प्यो दपेट मेरिया चपेड़ा खाएगा बड़िया चैनलों से चल जाएगा वाह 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 दस कुमार दे मैं इतों जावा स्पीकर रेडियां ते लगा हुंदा ना इको वाला ते जिहड़ा आम ही हुंदा उत्थे ना मुंडा हुण साडे महल्ले दा उह मैक च फालसा वेचंदे आ ते उहने उहदे नाल की आइटम कीती कहिंदा हैलो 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 उह देखे मैं ते इको लवाई नहीं गई इह कित्थों आउंदी उहने बड़ी पाकिस्तान ही आउंदा ओए आउंदा लॉर वी साडा इक दोस्त सी उह नात पढ़दा सी एदां ही जोरो इंज लगदा सी पिछे इको वी लगी उह मुंह ना कढ़दा सी नाल यार इह ते इक होर बार बार हां उह कहदा सोणा आया ते गए नहीं है बलिया बाजार तो ना आया वो इंज करदा सी यार वाह वाह यार साजी एक ते फारा चौक दसर एक बंदे ने रखे ते बच्चा लभण ने ते इको लाई उने नाल आजाद हजरत हजरत एक बच्चा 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 गुम हो गया गुम हो गया गुम हो गया तेन असम्बली का पता असम्बली की होंगी उल्ली वाला जूस हों को चंगी तोशा खाना की होंगे तोशा खाना आ तोश नहीं खाई थी सुबह तेन यही नहीं पता यार की हो गया तेन अच्छा सीएम की अब बैट होंगे सीएम दे सियालकोट बांधे होंगे उतो बहुत होंगे इन्हें नहीं पता तेन यार फरीद की ओयो सीएसी और सीएम मैं खेलता रहा मैं आप लखवाया ब्रांड हो गया उस तो बाद मैं आप खेलता रहा तो बाद ब्रांड हो गया बांजू च बैर खड़ा किया हों मैं कह बांजू पोलिंग स्टेशन का पता है पोलिंग होंगी है ਯਾਰ ਆ ਪੋਲਿੰਗ ਸਟੇਸ਼ਨ ਸਾਜ ਜੀ ਇਲੈਕਸ਼ਨ ਦੇ ਜਿਹੜੇ ਹੁੰਦੇ ਆ ਯਾਰ ਇਹ ਪਤਾ ਇਹ ਨੂੰ ਪਤਾ ਵਾ ਮਰਤਬਾਂ ਦੇ ਸੈੱਲ ਮੁੱਕੇ ਮੈਂ ਇਹ ਕਹਿੰਦੇ ਆ
ਪੂਰਾ ਟੱਬਰ ਭੁੱਖ ਨਾ ਮਰ ਗਿਆ ਉੱਥੋਂ ਕੋਈ ਹੋਰ ਸ਼ਹਿ ਲੈ ਲਓ ਜਾ ਕੇ ਜਾ ਕੇ ਸਹੀ ਗੱਲ ਆ ਮਸਾਲਾ ਟੀਵੀ ਤੇ ਕਹਿੰਦਾ ਮੱਝਾਂ ਦੇਣ ਵਾਲਾ ਮਸਾਲਾ ਲੈ ਗਿਆ ਤੇ ਕਹਿੰਦਾ ਇਹ ਵੀ ਵਿੱਚ ਐਡ ਕਰੋ ਮਾਮਾ ਮਰ ਗਿਆ ਪ੍ਰਾਹੁਣੇ ਆਏ ਤੇ ਅਜਿਹੇ ਕਰਨ ਤੇ ਉੱਥੇ ਰੋਣਦੇ ਸਾਰੇ ਡੈਕ ਨੂੰ ਅੰਦਰ ਟਾਕੀ ਮਾਰਨ ਦੇ ਯਾਰ ਕੀ ਉਹਦਾ ਸਾਲ ਗਿਰਾ ਡੈਕ ਨੂੰ ਟਾਕੀ ਮਤਲਬ ਯਾਰ ਯਾਰ ਦੱਸ ਬੇਵਕੂਫਾ ਉਹਨਾਂ ਨੇ ਜਨਾਜ ਅੱਗੇ ਦੇ ਪਿੱਛੇ ਝੂਮਰ ਲਾਈ ਹੋਈ ਯਾਰ ਨਹੀਂ ਏਦਾਂ ਨੀ ਕਰੀਦਾ ਕੀ ਮਤਲਬ ਉਹ ਪਿੱਛੇ ਮੇਰਾ ਤਨ ਮਨ ਪਿਆਸਾ ਲੱਗਾ ਯਾਰ ਉਹਨੂੰ ਚੱਕ ਕੇ ਹਸਪਤਾਲ ਲੈ ਜਾ ਮਰੇ ਨਹੀਂ ਫਿਰ ਵੀ ਉਸਤਾਦ ਜੀ ਇਹਨਾਂ ਚੀਜ਼ਾਂ ਦੇ ਇਲਮ ਹੋਣਾ ਚਾਹੀਦਾ ਵਾ ਜਿਹੜੀਆਂ ਅਸੀਂ ਪੁੱਛਣ ਡੇ ਮਿਹਰਬਾਨੀ ਟੋਕੇ ਚ ਵਾਲ ਕੱਟੇ ਹੁੰਦੇ ਮੈਂ ਕਹਿ ਰਿਹਾ ਅੱਛਾ ਪੜ੍ਹਿਆ ਕਿੰਨੀਆਂ ਵੈਸੇ ਕੱਲ ਮੈਂ ਮਾਸ਼ਾਅੱਲਾ ਸਿੰਪਲ ਐਫ ਏ ਕੀਤਾ ਸਾ ਜੀ ਐਫ ਏ ਅਲਾਮਾ ਇਕਬਾਲ ਓਪਨ ਯੂਨੀਵਰਸਿਟੀ ਐਫ ਏ ਕੀਤਾ ਤੂੰ ਹਾਂਜੀ ਸੱਚੀ ਹਾਂਜੀ ਸਿੰਪਲ ਤੇ ਲੈਸ ਵਾਲਾ ਕਰ ਲੈਣਾ ਨਹੀਂ ਲਓ ਜੀ ਐਕਸਪੈਰੀਮੈਂਟ ਤੇ ਸਪੈਲਿੰਗ ਦੱਸ ਦੇ ਕੀ ਉਹ ਮੈਂ ਨਲਾਇਕ ਕੀਤਾ ਜੀ ਨਲਾਇਕ ਸਟੂਡੈਂਟ ਹਾਂ ਨਾ ਨਕਲਾਂ ਵਾਲਾ ਕੀ ਪਿੱਛੇ ਆਇਆ ਵਾਪਸ ਇੰਨਾ ਵੀ ਨਹੀਂ ਮੈਂ ਪੜ੍ਹਿਆ ਉਹ ਉਦੋਂ ਦਾ ਕੀਤਾ ਵਾ ਜਦੋਂ ਸ਼ਮਾਲ ਤੇ ਮਸ਼ਰਕ ਹੁਣ ਉਹ ਸੋਚੀ ਪੈ ਗਿਆ ਇੱਕ ਮਿੰਟ ਪੁੱਛਿਆ ਉਹ ਸੋਚੀ ਪੈ ਗਿਆ ਆਹੋ ਸ਼ਮਾਲ ਮਸ਼ਰਕ ਯਾਰ ਕਿਆ ਹੋ ਗਿਆ ਮੈਂ ਜੋ ਆਕਸਫੋਰਡ ਯੂਨੀਵਰਸਿਟੀ ਨਹੀਂ ਹੈ ਕਿਹੜੀ ਆਕਸਫੋਰਡ ਯੂਨੀਵਰਸਿਟੀ ਲੰਡਨ ਆਕਸਫੋਰਡ ਯੂਨੀਵਰਸਿਟੀ ਭਾਈ ਕਿਆ ਹੋ ਗਿਆ ਯਾਰ ਫਾਰ ਐਗਜ਼ਾਮਪਲ ਸਮਝਾਓ ਨਾ ਕਿਆ ਅੱਛਾ ਠੀਕ ਹੈ ਆਕਸਫੋਰਡ ਯੂਨੀਵਰਸਿਟੀ ਦਾ ਨੰਬਰ ਮੇਰੇ ਪਾਸ ਅਭੀ ਮੌਜੂਦ ਹੈ ਉਹ ਕਿਉਂ ਰੱਖਿਆ ਵੈਸੇ ਕਦੀ ਲੋੜ ਪੈ ਜਾਣੀ ਮੇਰੇ ਬੱਚਿਆਂ ਨੇ ਪੜ੍ਹਨਾ ਜਾ ਕੇ ਉੱਥੇ ਤੂੰ ਮਰੇ ਤੇ ਵੀ ਤੂੰ ਅਪਲੋਡ ਕੀਤਾ ਹੋਣਾ ਕਿਉਂਕਿ ਉੱਥੇ ਵੀ ਹੈਗਾ ਗੂਗਲ ਤੇ ਮਤਲਬ ਤੂੰ ਅਪਲੋਡ ਕੀਤਾ ਉੱਥੇ ਤੂੰ ਲੀਕ ਕੀਤਾ ਨਾ ਗੂਗਲ ਚ ਬੈਣ ਤੇ ਗੂਗਲ ਚ ਬੈਣ ਨਹੀਂ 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 ਅੱਜ ਤੱਕ ਗੂਗਲ ਦੀ ਧੋਣੀ ਨਹੀਂ ਲਈਦੀ ਆ ਉੱਥੇ ਯਾਦ ਫਿਰ ਤੈਨੂੰ ਸਾਰਾ ਪਤਾ ਹੋਵੇ ਤੇ ਯਾ ਫਿਰ ਕੁਛ ਕੁਛ ਪਤਾ ਹੋਵੇ ਤੂੰ ਸਾਰਾ ਜਾਣਨਾ ਸੱਪ ਦਾ ਬੈਲਟ ਬਣਾਇਆ ਹੁੰਦਾ ਮੈਂ ਕਹਿ ਰਿਹਾ ਕਿ ਸੱਪ ਦਾ ਬੈਲਟ ਬੰਨਿਆ ਤੇ ਉੱਥੇ ਬੱਕੀ 'ਚ ਡੰਗ ਮਾਰਦਾ ਉੱਥੋਂ ਨਵਾਂ ਲੈ ਜਾ ਕੇ ਕਿਹੜੇ ਕੰਮ ਲੱਗਾ ਯਾਰ ਜੁਗਤ ਕਰਕੇ ਉਸ ਤੋਂ ਬਾਦ ਜੋ ਕਹਿੰਦਾ ਨਾ ਉਹ ਬਹੁਤਾ ਬਹੁਤਾ ਮਜ਼ੇਦਾਰ ਲੱਗਦਾ ਨਹੀਂ ਕਾਲੂ ਬਾਕੀ ਕੁਛ ਪੁੱਛਣਾ ਕੇ ਸਪੈਲਿੰਗ ਬਤਾ ਦੇ ਨੌਰਥ ਵਜ਼ੀਰਿਸਤਾਨ North N-O-R-T-H North W-Z-I-R-S-T-N North ਕਾਦਰ ਭਾਈ ਆਪਕੋ ਯੇ ਕਹਾਂ ਸੇ ਸ਼ੌਕ ਪੜਾ ਈ ਕਾਮੇਡੀ ਜੁਗਤਬਾਜ਼ੀ ਕਾ ਯੇ ਕਿਆ ਆਪਕੇ ਬਚਪਨ ਦੇ ਖਾਨਦਾਨੀ ਕੋਈ ਔਰ ਵੀ ਕਰਤਾ ਥਾ ਘਰ ਮੇ ਇਸ ਤਰ੍ਹਾਂ ਮੇਰੇ ਵਾਲਦ ਸਾਹਿਬ ਕਰਤੇ ਸੀ ਮਜ਼ਾਕ ਇਸ ਤਰ੍ਹਾਂ ਜੀ ਉਨਕੀ ਕੋਈ ਬਾਤਾਂ ਆਪਕੋ ਯਾਦ ਹੈ ਜੋ ਉਹਨਾਂ ਨੇ ਮਜ਼ਾਕ ਮੇ ਕੀ ਆਪਕੋ ਅਜ ਤੱਕ ਯਾਦ ਜੀ ਬਹੁਤ ਯਾਦ ਹੈ ਜੀ ਮੈਂ ਪੰਜਾਬੀ ਦੱਸਾਂਗਾ ਹਾਂਜੀ ਇੱਕ ਦਫਾ ਨਾ ਇੱਕ ਅੱਬੂ ਮੇਰੇ ਟੈਕਸੀ ਡਰਾਈਵਰ ਸੀਗੇ ਸਟੈਂਡ ਤੇ ਨਾ ਗੱਡੀ ਚਲਾਉਂਦੇ ਸੀ ਕਾਰ ਅੱਛਾ ਉਹ ਇੱਕ ਦਫਾ ਨਾ ਸਵਾਰੀ ਆਈ ਫੋਨ ਆਇਆ ਕਹਿੰਦੇ ਯਾਰ ਕਾਲੂ ਜਲਦੀ ਆ ਜਾ ਤੇ ਉਹਨਾਂ ਦਾ ਨਾਂ ਕਾਲੂ ਸੀ ਉਹਨਾਂ ਦੀ ਇੱਕ ਯਾਨੀ ਕਿ ਖਾਬ ਸੀ ਇੱਕ ਉਹਨਾਂ ਦਾ ਕਿ ਮੈਂ ਥੀਏਟਰ ਕਰਾਂ ਜਾਂ ਮੈਂ ਕੋਈ ਹੋਰ ਕਰਾਂ ਡੱਕ ਲਿਆ
यू टर्न नहीं लै लिया, बाईपास उन्हें लिया, जाने के रोंग टर्न चलेगा। उन्होंने ढक लिया, उन्हें कहा जनाब तुम गलत किया जी। उन्हें कहा तू मैं जानता मैं कौन? वो कहते नहीं मैं नहीं तेन जाना, तू जो भी है यार तू। उन्हें 500 का चलान करता। अब्बू कहते यार तू माड़ा किया। कह कौन? उन्हें कहा जी मैं बाजवा वा, मैं जे हाँ वो। उन्हें कहा नाइया चुप कर जे वो। बड़े मेरे उन्होंने कानून ही कहें ना ता जी वो ना अब्बू का बड़ा अच्छा ना बाद चो दोस्त कि बनया भी तुम दसदा। साड़ी ना उत्थे नाल ही स्टैंड से सर्दियाँ धुंद पई हो बच्ची तबीयत खराब जड़ा रहा ना। मेरे अब्बू ने कहता आई साहब तुम ना मैनू कालू कालू बादशाह मैंने छड़ के आ यार जड़ा वाले, मेरी बच्ची तबीयत बहुत खराब। जिन्हें चलान किया हाँ जी। हूँ अब्बू ने ना वो छोटा भाई मेरा नादर वह ना पिस्तौल लिया से लैटर ट्रैप हों जनवल ही हों। अब्बू मेरे कहते चल यार तू भी ना चल धुंद बहुत पैन दई है। तो अब्बू ने ना इतने ला लिया वो ढब च तो उन्होंने पाया अगे। तो हूँ थोड़ा जहाँ ना साढ़े उत्थे रोड से टूल प्लाजा आता, टूल प्लाजा तो बाद मुहम्मद आला आता उत्थे ना धुंद बड़ी पई हुई। अब्बू ने गड्डी ना रोकी, उन्हें कहा हाँ भी वड्डा रंधावा कि रोकया से मैंने वो साज ही उठ के निकल गया बाहर। वो भज गया कहता फाड़ो इन्हें अपने पेटे पैंता है महाफत देख लो कहता खिलौने तो डर गया है। उन्होंने भाई फड़ के लिया कहता महाफत साहब कैसे तुम पुलिस वाले खिलौना वा लैटर मरे तू इंज निकल गया जिदा तेरे पिछले तालबान लग गए। तेरे बुद्धि सब तो मजाइया गल रोड अम्मी ना मेरे खिजे पिछे बैठे थे। मैं मोटरसाइकिल विंगी सीधी चलाने में खिजे चार दिन पहले तो साज भी खिजे सी रास्ते ना चिड़िया वाला नहीं होता चिड़िया छड़न वाला वो है। मैं कहा मैं चिड़िया छड़नी है जा दफाओ हाल फटन वाले होए हुए उस्ताद जी अगे यामा जान दिया यामा धूं बहुत मारे मम्मी ने गल करते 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 कहते हराम देने पता नहीं यामा लकड़ा तो किया ड्रामा देखे बाजे वालों की बरात उतो मैनू यानी कि मानन चरण साहब यानी कि मरासी टाइप माटी टाइप बने होंगे उतो मैनू शौक पिया मान उल्ला खान साहब जो कहते इतने दो ही बजन गए जनाब ते अबू चंगेजू खान भी सुन लो की हो गया। मैं पता की सोच रहा सा कि अगर मैं हों तो मैं उदा उ 500 कि लैना से मैं धुंद च गड्डी खिलार के ना तो उन्होंने कहना कि यार मैं एक मिनट तरह आया तो उन्होंने मैं खिलार के मैं उदो मड़ासा जहा बन गया कहना ओए कड जो जा गई उन्हें मेरे देखना से मैं उसको 500 लैके उतो जाके इंज जान के इंज करते होना से मैं कहना की होना कहना यार मैंने डाकू पै गए है इदा करके मैं 500 लैके गेड़े ना निकल जाता। उस्ताद जी एक बकुआ सुन के किसी का अपा रद्द नहीं कर देता होंगे हाले बड़े बकुए पे बहुत बकुए नहीं नहीं होता वा किस टाइम सिचुएशन हिसाब ना गलबात जी बहरहाल असी पाए ने कि एक वादा किया कि असी माँ ते प्यो ते असी मजाक नहीं करना और असी कि मैं बहुत मुहतास हाँ अगर कल डीटर भी मैं कह कि यार अगर हो भी जाए ना दनिस्ता तो उन्होंने कट देना वा ठीक है ना। तो नादरीन अपना बहुत ख्याल रखना प्रोग्राम का टाइम खत्म हो गया तो इंशाल्लाह कल फिर तुहाडा मुलाकात होगी। हुण गल दानिश बाद साहब अज नहीं आए उन्होंने आना सी तुसीं ये ना समझना कि पता नहीं रोज़ क्यों करैक्टर चेंज हो रहे हैं अगे भी नहीं सी ना आया मैं तुहानूं दसदा सी कि भाई इन्हें आना सी नहीं आया तो अज दानिश बाद साहब ने आना सी तो जो उन्हां दा टाइम सी उस टाइम तो वह भी नहीं आए कोई उन्होंने काम पै गया फिर अब्बास भी रहा। अच्छा अब्बास नूं अब्बास से छुट्टी मैं कहा अब्बास तू आया नहीं नहीं कहिंदा अब्बास वो ना अब्बास कहिंदा भाई ने दानिश ने नहीं अज आना मैं क्यों वो कितने गया वा तो मैं कहा तू तो आ जा कहिंदा नहीं मेरी तो मोटरसाइकिल लैके गया तो मैं भी नहीं आना यह होंदा होंदा कोई नहीं चलो कोई गल नहीं तो इस तो उन्हें बैठे तो फिर आया तो असं बह गए बहरहाल होर कोई ऐसी गलबात नहीं गई असी सारे भरा जिहड़ा भी आ गया किस टाइम चार इतने बैठे होंगे तीन बार भी बैठे होंगे तो कोई इशू नहीं। कैमरा बहुत ख्याल रखना लव यू थैंक यू पाकिस्तान जिंदाबाद।